ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ। ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ। ਕਪਲ ਆਫ ਬਿਗ ਹੈਡਲਾਈਨਸ ਜੋ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਕਵਰ ਕਰਾਂਗੇ ਤੁਹਾਡੇ ਨਾਲ। ਕੁਛ ਡੋਮੈਸਟਿਕ ਅਤੇ ਕੁਛ ਇੰਟਰਨੈਸ਼ਨਲ। ਐਕਚੁਅਲੀ ਦੋਨੋਂ ਹੀ ਤੁਸੀਂ ਇੰਟਰਨੈਸ਼ਨਲ ਮੰਨ ਸਕਦੇ ਹੋ ਬਿਕਾਜ਼ ਇੰਟਰਨੈਸ਼ਨਲ ਤੌਰ 'ਤੇ ਇਨ ਦੋਨੋਂ ਹੈਡਲਾਈਨਸ ਦਾ ਬਹੁਤ ਵੱਡਾ ਇੰਪੈਕਟ ਹੋਏਗਾ। ਪਹਿਲੇ ਸ਼ੁਰੂ ਕਰਦੇ ਹਾਂ ਜੋ ਅੱਜ ਸਵੇਰੇ ਤੜਕੇ ਅਨਾਊਂਸਮੈਂਟ ਕੀਤੀ ਗਈ ਇੱਕ ਵੀਡੀਓ ਮੈਸੇਜ ਰਾਹੀਂ। officially ਹੁਣ ਅਸੀਂ ਕਹਿ ਸਕਦੇ ਹਾਂ that President Biden has declared his bid for the 2024 election. ਇੱਕ ਵੀਡੀਓ ਮੈਸੇਜ ਰਾਹੀਂ ਅੱਜ ਸਵੇਰੇ ਲਗਭਗ 6:30 ਵਜੇ ਈਸਟਰਨ ਪ੍ਰੈਜ਼ੀਡੈਂਟ ਬਾਈਡਨ ਨੇ ਆਪ ਦੀ ਕੈਂਪੇਨ ਬਿਡ ਦੀ ਅਨਾਊਂਸਮੈਂਟ ਕੀਤੀ। ਇਸ ਵੀਡੀਓ ਮੈਸੇਜ ਦੇ ਵਿੱਚ ਜੋ ਕਿ ਇੱਕ ਤੁਸੀਂ ਕਹਿ ਲਓ ਐਡੀਟਡ ਪ੍ਰੀ ਪ੍ਰੋਡਿਊਸਡ ਮੈਸੇਜ ਸੀਗਾ, ਕਾਫੀ ਦਰਜਾ ਕਾਫੀ ਫੋਕਸ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ 'ਤੇ ਵੀ ਕੀਤਾ ਗਿਆ। ਇਨਫੈਕਟ ਇਸ ਵੀਡੀਓ ਦੇ ਵਿੱਚ ਕਮਲਾ ਹੈਰਿਸ 11 ਵਾਰੀ ਦਿਖਾਈ ਗਈ। ਬਾਈ ਕੰਪੈਰੀਸਨ ਜਦੋਂ 2012 ਦੇ ਵਿੱਚ 2011 ਦੇ ਵਿੱਚ ਫਾਰਮਰ ਪ੍ਰੈਜ਼ੀਡੈਂਟ ਬਰਾਕ ਓਬਾਮਾ ਨੇ ਆਪਣੀ ਰੀਇਲੈਕਸ਼ਨ ਕੈਂਪੇਨ ਬਿਡ ਅਨਾਊਂਸ ਕੀਤੀ ਸੀ, ਉਸ ਵੀਡੀਓ ਦੇ ਵਿੱਚ ਉਸ ਟਾਈਮ ਵਾਈਸ ਪ੍ਰੈਜ਼ੀਡੈਂਟ ਬਾਈਡਨ ਇੱਕ ਵਾਰੀ ਵੀ ਨਹੀਂ ਮੌਜੂਦ ਸੀ। ਸੋ ਸਮ ਪ੍ਰੀਟੀ ਸਟਾਰਕ ਡਿਫਰੈਂਸਿਸ। ਇਸ ਵੀਡੀਓ ਮੈਸੇਜ ਤੋਂ ਬਾਅਦ ਪ੍ਰੈਜ਼ੀਡੈਂਟ ਬਾਈਡਨ ਨੇ official ਇੱਕ ਰੈਲੀ ਸਟਾਈਲ ਕੈਂਪੇਨ ਰੈਲੀ ਸਟਾਈਲ ਇਵੈਂਟ 'ਤੇ ਅਨਾਊਂਸਮੈਂਟ ਕੀਤੀ, ਜਿਹਦੇ ਵਿੱਚ ਉਹਨਾਂ ਨੇ ਯੂਨੀਅਨਸ ਦੇ ਨਾਲ ਆਪਣੇ ਲਗਾਵ ਉੱਤੇ ਫੋਕਸ ਕੀਤਾ। ਯੂਨੀਅਨ ਵਰਕਰਸ ਨੂੰ ਇਸ ਰੈਲੀ ਦੇ ਵਿੱਚ ਸ਼ਾਮਿਲ ਕਰਕੇ ਪ੍ਰੈਜ਼ੀਡੈਂਟ ਬਾਈਡਨ ਨੇ ਇੱਕ ਵਾਰੀ ਫਿਰ ਆਪਣੇ ਆਪ ਨੂੰ ਵਰਕਿੰਗ ਕਲਾਸ ਪ੍ਰੈਜ਼ੀਡੈਂਟ ਦੇ ਤੌਰ 'ਤੇ ਕੈਰੈਕਟਰਾਈਜ਼ ਕੀਤਾ ਐਂਡ ਇੱਕ ਮੈਸੇਜ ਦੇ ਨਾਲ ਲੋਕਾਂ ਨੂੰ ਲਲਕਾਰਿਆ ਕਿ ਜੋ ਮੈਂ ਕੰਮ ਕਰਨ ਇੱਥੇ ਆਇਆ ਸੀ ਉਹ ਕੰਮ ਹਲੇ ਬਾਕੀ ਹੈ, ਕਿ ਮੇਰੇ ਟਰਮ ਦੇ ਵਿੱਚ ਮੇਰੀ ਟੈਨਿਅਰ ਦੇ ਵਿੱਚ ਮੈਨੂੰ ਇੱਕ ਹੋਰ ਟਰਮ ਦੀ ਲੋੜ ਹੈਗੀ ਤਾਂ ਕਿ ਮੈਂ ਉਹ ਸਾਰੇ ਵਾਅਦੇ ਪੂਰੇ ਕਰ ਸਕਾਂ ਜੋ ਕਿ ਮੈਂ ਤੁਹਾਨੂੰ 2020 ਦੇ ਵਿੱਚ ਕਰਕੇ ਇਸ ਵਾਈਟ ਹਾਊਸ ਦੇ ਵਿੱਚ ਆਇਆ ਸੀ। ਆਫ ਕੋਰਸ ਇਸ ਅਨਾਊਂਸਮੈਂਟ ਨੂੰ ਲੈ ਕੇ ਹੁਣ ਅਫੀਸ਼ੀਅਲ ਸਪੈਕੂਲੇਸ਼ਨ ਅਫੀਸ਼ੀਅਲ ਤੁਸੀਂ ਕਹਿ ਲਓ ਗਿਣਤੀ ਅਤੇ ਕੰਪੈਰੀਜ਼ਨ ਸ਼ੁਰੂ ਹੋ ਗਏ ਹਨ ਕਿ ਕੀ ਪ੍ਰੈਜ਼ੀਡੈਂਟ ਬਾਈਡਨ ਇਸ ਮੈਚ ਦੇ ਵਿੱਚ ਜੋ ਲੱਗਦਾ ਹੈ ਕਿ ਸਾਨੂੰ ਇੱਕ ਵਾਰੀ ਫਿਰ ਪ੍ਰੈਜ਼ੀਡੈਂਟ ਬਾਈਡਨ ਅਤੇ ਫਾਰਮਰ ਪ੍ਰੈਜ਼ੀਡੈਂਟ ਟਰੰਪ ਦੇ ਵਿੱਚ ਹੋਏਗਾ, ਇਹਦੇ ਵਿੱਚ ਪ੍ਰੈਜ਼ੀਡੈਂਟ ਬਾਈਡਨ ਕਿਸ ਤਰ੍ਹਾਂ ਫੇਅਰ ਆਊਟ ਕਰਨਗੇ। ਬਟ ਡੇਟਾ ਸਾਨੂੰ ਦੱਸਦਾ ਹੈ, ਖਾਸ ਕਰਕੇ ਅਗਰ ਤੁਸੀਂ ਪਿਛਲੇ ਸਾਲ ਦੇ ਮਿਡ ਟਰਮ ਇਲੈਕਸ਼ਨਸ ਦੇ ਨਤੀਜਿਆਂ ਨੂੰ ਵੇਖੋ, ਡੇਟਾ ਸਾਨੂੰ ਦੱਸਦਾ ਹੈ ਕਿ ਪ੍ਰੈਜ਼ੀਡੈਂਟ ਬਾਈਡਨ ਦੇ ਚਾਂਸਸ ਐਕਚੁਅਲੀ ਪ੍ਰੀਟੀ ਗੁੱਡ ਹੈਗੇ। ਇਨਫੈਕਟ ਇਨਕੰਬੈਂਟਸ ਜੋ ਇਲੈਕਟਡ ਅਫੀਸ਼ੀਅਲਸ ਆਲਰੇਡੀ ਸੀਟ ਵਿੱਚ ਹੁੰਦੇ, ਉਸ ਕੁਰਸੀ ਲਈ ਫਿਰ ਲੜ ਰਹੇ ਹੁੰਦੇ, ਇਨਕੰਬੈਂਟਸ ਦੇ ਕੋਲ ਹਮੇਸ਼ਾ ਐਡਵਾਂਟੇਜ ਹੁੰਦੀ ਹੈ। ਉਹਨਾਂ ਦੇ ਕੋਲ ਆਲਰੇਡੀ ਉਹ ਮਸ਼ੀਨਰੀ ਆਲਰੇਡੀ ਉਹ ਸਪੋਰਟ ਹੁੰਦੀ ਹੈ। ਬਟ ਕਦੀ ਕਵਾਰ ਇਹ ਵੀ ਵੇਖਿਆ ਜਾਂਦਾ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ ਦੇ ਵਿੱਚ ਕਿ ਜੋ ਲੋਕੀ ਆਲਰੇਡੀ ਪ੍ਰੈਜ਼ੀਡੈਂਟ ਬਣੇ ਹੁੰਦੇ ਜਦੋਂ ਦੂਜੀ ਟਰਮ ਲਈ ਰਨ ਕਰਦੇ ਉਹਨਾਂ ਲਈ ਕਾਫੀ ਔਖਾ ਅਪਹਿਲ ਬੈਟਲ ਮੰਨੀ ਜਾਂਦੀ ਹੈ ਬਿਕਾਜ਼ ਲੋਕੀ ਉਹਨਾਂ ਨੂੰ ਪਹਿਲੀ ਟਰਮ 'ਤੇ ਬਹੁਤ ਤੁਸੀਂ ਕਹਿ ਲਓ ਜੱਜ ਕਰਦੇ ਆ, ਸਖਤੀ ਦੇ ਨਾਲ ਕ੍ਰਿਟੀਸਾਈਜ਼ ਕਰਦੇ ਕਿ ਜਿਸ ਤਰ੍ਹਾਂ ਅਸੀਂ ਪ੍ਰੈਜ਼ੀਡੈਂਟ ਬਾਈਡਨ ਨੂੰ ਵੀ ਕਰ ਸਕਦੇ ਹਾਂ ਕਿ ਤੁਸੀਂ ਇਹ ਸਾਰੇ ਵਾਅਦੇ ਕਰਕੇ ਆਏ ਸੀ ਪਹਿਲੀ ਟਰਮ ਦੇ ਵਿੱਚ, ਉਹ ਤਾਂ ਤੁਸੀਂ ਪੂਰੇ ਨਹੀਂ ਕੀਤੇ ਤੇ ਦੂਜੀ ਟਰਮ ਅਸੀਂ ਤੁਹਾਨੂੰ ਕਿਉਂ ਇਲੈਕਟ ਕਰੀਏ। ਸੋ ਇਹ ਸਾਰੇ ਸਵਾਲ ਉੱਠ ਰਹੇ। ਬਟ ਵਨਸ ਅਗੇਨ ਜੋ ਇਸ਼ੂਜ਼ ਇਸ ਵੇਲੇ ਐਂਡ ਵਨਸ ਅਗੇਨ ਇਹ ਇਸ ਵੇਲੇ ਦੀ ਗੱਲ ਹੈਗੀ, ਨਵੰਬਰ 2024 ਇਜ਼ ਅ ਲੌਂਗ ਟਾਈਮ ਫਰਮ ਨਾਓ। ਬਟ ਅੱਜ ਦੀ ਡੇਟ ਦੇ ਵਿੱਚ ਜੋ ਵੱਡੇ ਇਸ਼ੂਜ਼ ਯੂਨਾਈਟਿਡ ਸਟੇਟਸ ਵਿੱਚ ਹੈਗੇ, ਭਾਵੇਂ ਉਹ ਅਬੋਰਸ਼ਨ ਅਤੇ ਵੂਮਨਸ ਰੀਪਰੋਡਕਟਿਵ ਰਾਈਟਸ ਨੂੰ ਲੈ ਕੇ ਹੋਏ, ਭਾਵੇਂ ਉਹ ਬੰਦੂਕਾਂ ਦਾ ਇਸ਼ੂ ਹੋਏ, ਗਨਸ ਦਾ ਐਕਸੈਸ ਜਾਂ ਗਨਸ ਦੀ ਰਿਸਟ੍ਰਿਕਸ਼ਨਸ ਹੋਣ, ਇਨ ਚੀਜ਼ਾਂ ਨੂੰ ਲੈ ਕੇ ਇਹ ਦੋ ਵੱਡੇ ਇਸ਼ੂਜ਼ ਨੂੰ ਲੈ ਕੇ ਪ੍ਰੈਜ਼ੀਡੈਂਟ ਬਾਈਡਨ ਅਤੇ ਡੈਮੋਕ੍ਰੈਟਿਕ ਪਾਰਟੀ ਕਾਫੀ ਸਕਸੈਸ ਪਾ ਚੁੱਕੀ ਹੈ ਮਿਡ ਟਰਮ ਇਲੈਕਸ਼ਨਸ ਦੇ ਵਿੱਚ। ਐਂਡ ਹਾਲੇ ਤੱਕ ਤਾਂ ਲੱਗਦਾ ਹੈ ਕਿ ਇਹੀ ਦੋ ਇਸ਼ੂਜ਼ ਵੱਡੇ ਲੈਵਲ 'ਤੇ ਫੋਕਸ ਇਹਨਾਂ 'ਤੇ ਕੀਤਾ ਜਾਊਗਾ ਆਉਣ ਵਾਲੇ 2024 ਦੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਦੇ ਵਿੱਚ। ਬਟ ਇੱਕ ਹੋਰ ਇਸ਼ੂ ਹੈਗਾ, ਜਿਸ ਤਰ੍ਹਾਂ ਤੁਸੀਂ ਸਕਰੀਨ 'ਤੇ ਵੇਖ ਸਕਦੇ ਹੋ, ਪ੍ਰੈਜ਼ੀਡੈਂਟ ਬਾਈਡਨ ਦਾ ਇੱਕ ਪਰਸਨਲ ਇਸ਼ੂ ਬਹੁਤ ਵੱਡੇ ਲੈਵਲ 'ਤੇ ਡਿਸਕਸ ਕੀਤਾ ਜਾ ਰਿਹਾ ਹੈ। ਇਨਫੈਕਟ ਪ੍ਰੈਜ਼ੀਡੈਂਟ ਬਾਈਡਨ ਅਗਰ ਅਗਲੀ ਟਰਮ ਜਿੱਤ ਜਾਂਦੇ ਹੈ ਤੇ ਸਵੇਰ ਇਨ ਦੇ ਟਾਈਮ, ਸੋ ਆਮ ਟਾਕਿੰਗ January 2025, ਪ੍ਰੈਜ਼ੀਡੈਂਟ ਬਾਈਡਨ will be 82.
He is officially the oldest president. Already President Biden ਸਭ ਤੋਂ ਬਜ਼ੁਰਗ ਪ੍ਰੈਜ਼ੀਡੈਂਟ ਰਹਿ ਚੁੱਕੇ। ਅਗਰ ਇਹ ਫਿਰ ਇਲੈਕਟ ਹੁੰਦੇ ਹੈ ਦੈਨ ਉਸ ਏਜ ਨੰਬਰ ਨੂੰ ਫਿਰ ਐਕਸਟੈਂਡ ਕੀਤਾ ਜਾਊਗਾ। ਐਂਡ ਅਗਰ ਉਹ ਪੂਰੇ 4 ਸਾਲ ਸਰਵ ਕਰਦੇ 86 ਈਅਰਸ ਦੇ ਹੋਣਗੇ ਜਦੋਂ ਇਹਨਾਂ ਦੀ ਸੈਕੰਡ ਟਰਮ ਕੰਪਲੀਟ ਹੋਏਗੀ। ਇਸ ਚੀਜ਼ ਨੂੰ ਲੈ ਕੇ ਭਾਵੇਂ ਡੈਮੋਕ੍ਰੈਟਸ ਹੋਣ ਭਾਵੇਂ ਆਪੋਜੀਸ਼ਨ ਹੋਏ, ਸਾਰੇ ਲੋਕੀ ਇਸ ਚੀਜ਼ ਨੂੰ ਲੈ ਕੇ ਚਿੰਤਕ ਹਨ ਅਤੇ ਕ੍ਰਿਟੀਕਲ ਹਨ ਕਿ ਇੱਕ ਆਕਟੋਜਨੇਰੀਅਨ ਜੋ ਬੰਦਾ 80 ਸਾਲਾਂ ਤੋਂ ਵੱਧ ਦਾ ਹੋ ਜਾਂਦਾ ਹੈ, ਉਹਦੀ ਦਿਮਾਗੀ ਤੌਰ 'ਤੇ ਅਤੇ ਫਿਜ਼ੀਕਲ ਤੌਰ 'ਤੇ ਕਿੰਨੀ ਕੁ ਕੈਪੇਬਿਲਿਟੀਜ਼ ਰਹਿ ਜਾਂਦੀਆਂ ਕਿ ਉਹ ਇੱਕ ਇਹੋ ਜਿਹਾ ਇੰਨਾ ਐਗਜ਼ੌਸਟਿੰਗ, ਇੰਨਾ ਸਟ੍ਰੈਸਫੁਲ, ਇੰਨਾ ਡਿਮੈਂਡਿੰਗ, ਦੁਨੀਆ ਦੀ ਸਭ ਤੋਂ ਡਿਮੈਂਡਿੰਗ ਨੌਕਰੀ, ਕੀ ਉਹ ਉਸ ਚੀਜ਼ ਨੂੰ ਸਾਂਭ ਸਕਦੇ, ਝੇਲ ਸਕਦੇ ਹੈ? ਕੈਨ ਹੀ ਈਵਨ ਹੈਂਡਲ ਇਟ? ਸੋ ਇਹੋ ਜਿਹੇ ਸਵਾਲ ਅੱਜ ਕੀਤੇ ਜਾ ਰਹੇ ਪ੍ਰੈਜ਼ੀਡੈਂਟ ਬਾਈਡਨ ਦੀ ਇਸ ਅਨਾਊਂਸਮੈਂਟ ਨੂੰ ਲੈ ਕੇ। ਸ਼ਾਇਦ ਇਸ ਕਰਕੇ ਉਹਨਾਂ ਦੀ ਓਰੀਜਨਲ ਵੀਡੀਓ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਹੈਰਿਸ ਨੂੰ ਇੰਨਾ ਜ਼ਿਆਦਾ ਦਿਖਾਇਆ ਗਿਆ। ਵਾਈਸ ਪ੍ਰੈਜ਼ੀਡੈਂਟ ਹੈਰਿਸ ਦੀ ਜੋ ਕੁਝ ਇਸ਼ੂਜ਼ ਹਨ ਉਹਨਾਂ ਉੱਤੇ ਕਾਫੀ ਫੀਚਰ ਕੀਤਾ ਗਿਆ ਬਿਕੋਜ਼ ਆਈ ਥਿੰਕ ਕਿਤੇ ਨਾ ਕਿਤੇ ਡੈਮੋਕ੍ਰੈਟਿਕ ਪਾਰਟੀ ਨੂੰ ਪਤਾ ਹੈ ਕਿ ਦੂਜੀ ਟਰਮ ਅਗਰ ਪ੍ਰੈਜ਼ੀਡੈਂਟ ਬਾਈਡਨ ਜਿੱਤਦੇ ਹੈ ਦੈਨ ਉਹ ਇੱਕ ਬੈਕ ਸੀਟ ਲੈ ਕੇ ਆਪ ਦਾ ਇਹ ਰੋਲ ਨਿਭਾਉਣਗੇ ਐਂਡ ਵਾਈਸ ਪ੍ਰੈਜ਼ੀਡੈਂਟ ਹੈਰਿਸ ਸ਼ਾਇਦ ਅੱਗੇ ਆ ਕੇ ਜ਼ਿਆਦਾ ਪ੍ਰੋਮੀਨੈਂਟਲੀ ਇਸ ਰੋਲ ਦੇ ਵਿੱਚ ਫੀਚਰ ਹੋਣਗੇ। ਬਟ ਇਹ ਤਾਂ ਸੀਗੀ ਡੋਮੈਸਟਿਕ ਅਨਾਊਂਸਮੈਂਟ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਇੰਟਰਨੈਸ਼ਨਲ ਇੰਪੈਕਟ ਵੀ ਰੱਖਦੀ ਹੈ। ਬਟ ਇੱਕ ਟਰੂਲੀ ਇੰਟਰਨੈਸ਼ਨਲ ਸਟੋਰੀ ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਮੇਨ ਤੌਰ 'ਤੇ ਤੁਹਾਡੇ ਨਾਲ ਡਿਸਕਸ ਕਰਾਂਗੇ। ਇਨਫੈਕਟ ਇਹ ਸਾਡੇ ਸਾਰਿਆਂ ਲਈ ਬਹੁਤ ਇੰਪੋਰਟੈਂਟ ਇੱਕ ਸਟੋਰੀ ਹੈ। ਇਸ ਹਫਤੇ ਇੱਕ ਇਹੋ ਜਿਹੀ ਚੀਜ਼ ਹੋਣ ਜਾ ਰਹੀ ਹੈ ਜੋ ਪਿਛਲੇ 70 ਸਾਲਾਂ ਦੇ ਵਿੱਚ ਨਹੀਂ ਹੋਈ। ਇਨਫੈਕਟ ਇਸ ਹਫਤੇ ਯੂਨਾਈਟਿਡ ਨੇਸ਼ਨਸ ਦਾ ਡੇਟਾ ਸਾਨੂੰ ਦੱਸਦਾ ਹੈ ਦੈਟ ਇੰਡੀਆ will officially surpass China as the most populated country. India ਦੀ ਆਬਾਦੀ ਦੁਨੀਆ ਦੇ ਵਿੱਚ ਸਭ ਤੋਂ ਵੱਧ ਇਸ ਹਫਤੇ ਹੋਣ ਜਾ ਰਹੀ ਹੈ। ਸ਼ਾਇਦ officially ਹੋ ਵੀ ਚੁੱਕੀ ਹੋਏ by the time this program airs। 1950 ਤੋਂ ਲੈ ਕੇ ਜਦੋਂ ਤੋਂ ਇਹ ਰੈਕਰਡਸ ਰੱਖਣੇ ਸ਼ੁਰੂ ਕੀਤੇ ਗਲੋਬਲ ਆਰਗੇਨਾਈਜੇਸ਼ਨਸ ਨੇ ਕਿ ਮੁਲਕਾਂ ਦੀ ਕਿੰਨੀ ਪਾਪੂਲੇਸ਼ਨ ਹੈਗੀ, ਉਸ ਟਾਈਮ ਤੋਂ ਲੈ ਕੇ ਹਜੇ ਤੱਕ ਪਹਿਲੀ ਵਾਰੀ ਇੰਡੀਆ ਇਹ ਤੁਸੀਂ ਕਹਿ ਲਓ ਨੰਬਰ 1 ਸਲੋਟ ਲੈ ਰਿਹਾ ਹੈ। ਬਟ ਇਟਸ ਨਾਟ ਜਸਟ ਇੰਪੋਰਟੈਂਟ ਕਿ ਇੰਡੀਆ ਦੀ ਆਬਾਦੀ ਕਿੰਨੀ ਕੁ ਵਧੀ। ਇਨਫੈਕਟ 1950 ਤੋਂ ਲੈ ਕੇ ਅਜੇ ਤੱਕ ਇੰਡੀਆ ਦੀ ਪਾਪੂਲੇਸ਼ਨ 1 ਬਿਲੀਅਨ ਵਿਦ ਅ ਬੀ ਲੋਕਾਂ ਦੇ ਨਾਲ ਵੱਧ ਚੁੱਕੀ ਹੈ। It's impactful, it's important because India ਦੀ population ਨਾ ਕਿ ਸਿਰਫ ਵੱਡੀ ਹੈ but ਜਵਾਨ ਹੈ। India has the youngest population for its size in the world and comparatively China ਦੀ population aged ਹੈ ਐਂਡ ਸ਼ਰਿੰਕ ਕਰ ਰਹੀ ਹੈ। ਚਾਈਨਾ ਦੇ ਵਿੱਚ ਜੋ ਡੈਕੇਡਸ ਲੌਂਗ ਵਨ ਚਾਈਲਡ ਪਾਲਿਸੀ ਰਹੀ ਉਹਦੇ ਕਰਕੇ ਅੱਜ ਦੀ ਡੇਟ ਦੇ ਵਿੱਚ ਚਾਈਨਾ ਦੀ ਪਾਪੂਲੇਸ਼ਨ ਬਹੁਤ ਬੁਰੀ ਤਰ੍ਹਾਂ ਇੰਪੈਕਟ ਹੋਈ ਹੈ, ਘਟ ਰਹੀ ਹੈ ਅਤੇ ਉਹਨਾਂ ਦੀ ਉਮਰ ਵੱਧ ਰਹੀ ਹੈ ਜੋ ਕਿ ਇੱਕ ਐਕਨੋਮਿਕ ਪਾਵਰ ਹਾਊਸ ਨੂੰ ਨਹੀਂ ਸਪੋਰਟ ਕਰ ਸਕਦੀ ਵਰਸਸ ਇੰਡੀਆ ਜੋ ਕਿ ਹੁਣ ਦੁਨੀਆ ਦਾ ਪੰਜਵਾਂ ਸਭ ਤੋਂ ਵੱਡੀ ਇਕੋਨਮੀ ਬਣ ਚੁੱਕਿਆ, 5th ਲਾਰਜੈਸਟ ਇਕੋਨਮੀ ਇਨ ਦ ਵਰਲਡ। ਇਸ ਦਰਜੇ ਦੇ ਨਾਲ ਸਭ ਤੋਂ ਵੱਡੀ ਅਤੇ ਸਭ ਤੋਂ ਯੰਗ ਪੋਪੂਲੇਸ਼ਨ ਹੋਣਾ ਇੱਕ ਯੂਨੀਕ ਓਪਰਚੁਨਿਟੀ ਪ੍ਰੈਜ਼ੈਂਟ ਕਰਦਾ ਹੈ ਇੰਡੀਆ ਲਈ। ਬਟ ਅੱਜ ਅਸੀਂ ਇਸ ਓਪਰਚੁਨਿਟੀ ਬਾਰੇ ਗੱਲ ਨਹੀਂ ਕਰਨ ਜਾ ਰਹੇ। ਅੱਜ ਅਸੀਂ ਇਸ ਸਟੋਰੀ ਨੂੰ ਲੈ ਕੇ, ਇਸ ਪੋਪੂਲੇਸ਼ਨ ਗਰੋਥ ਨੂੰ ਲੈ ਕੇ ਇਹ ਡਿਸਕਸ ਕਰਾਂਗੇ ਕਿ ਜਿੱਥੇ ਪੋਪੂਲੇਸ਼ਨ ਵੱਧਦੀ ਹੈ, ਇਕੋਨਮੀ ਵੱਧਦੀ ਹੈ, ਇਹ ਸਾਰੀ ਚੀਜ਼ਾਂ ਬਹੁਤ ਚੰਗੀਆਂ, ਸੁਣਨ ਨੂੰ ਬਹੁਤ ਚੰਗੀਆਂ ਲੱਗਦੀਆਂ, ਬਟ ਕਿਨ ਏਰੀਆਜ਼ ਦੇ ਵਿੱਚ ਹਲੇ ਵੀ ਕੰਮ ਕਰਨ ਦੀ ਲੋੜ ਹੈਗੀ। ਜਦੋਂ ਅਸੀਂ ਇੰਡੀਆ ਦੀ ਗੱਲ ਕਰਦੇ ਹਾਂ, ਭਾਵੇਂ ਉਹ ਔਰਤਾਂ ਦੇ ਹੱਕ ਹੋਣ, ਔਰਤਾਂ ਦੀ ਇਸ ਇਕੋਨਮੀ ਦੇ ਵਿੱਚ ਇਨਕਲੂਜਨ ਹੋਵੇ, ਓਨਲੀ 1 in 5 women in India work today, ਭਾਵੇਂ ਉਹ ਮਾਈਨੋਰਿਟੀ ਰਾਈਟਸ ਹੋਣ, ਸਿੱਖਾਂ ਦੇ ਨਾਲ ਜੋ ਮੁਸਲਿਮ ਪਾਪੂਲੇਸ਼ਨ ਹੈਗੀ ਉਹਨਾਂ ਦੇ ਨਾਲ, ਜੋ ਕ੍ਰਿਸਚਨਸ ਹਨ ਉਹਨਾਂ ਦੇ ਨਾਲ, ਜੋ ਹੋਰ ਕਾਸਟਸ ਦੀ ਕਮਿਊਨਿਟੀਜ਼ ਹਨ ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਵਿਤਕਰਾ ਹੋ ਰਿਹਾ ਉਹਦੇ ਬਾਰੇ ਅਸੀਂ ਰੋਜ਼ ਖਬਰਾਂ ਸੁਣਦੇ ਹਾਂ। ਇਨਇਕੁਆਲਿਟੀ ਬਾਰੇ ਅਸੀਂ ਰੋਜ਼ ਖਬਰਾਂ ਸੁਣਦੇ ਹਾਂ। ਇਨਫਰਾਸਟਰਕਚਰ, ਐਕਸੈਸ ਟੂ ਬੇਸਿਕ ਨੀਡਸ, ਭਾਵੇਂ ਉਹ ਰਹਿਣ ਸਹਿਣ ਦੀ ਗੱਲ ਹੋਏ, ਖਾਣ ਪੀਣ ਦੀ ਗੱਲ ਹੋਏ, ਇਹੋ ਜਿਹੀ ਕਹਾਣੀਆਂ ਅਸੀਂ ਰੋਜ਼ ਸੁਣਦੇ ਹਾਂ ਕਿ ਕਿੰਨੀ ਕੁ ਗਰੀਬੀ ਇਸ ਵੇਲੇ ਇੰਡੀਆ ਦੇ ਵਿੱਚ ਹਲੇ ਵੀ ਮੌਜੂਦ ਹੈਗੀ ਕਿ ਜਿੱਥੇ ਇੰਡੀਆ ਇੱਕ ਪਾਵਰ ਹਾਊਸ ਆਪਣੇ ਆਪ ਨੂੰ ਮੰਨਦਾ ਹੈ ਉੱਥੇ ਹਲੇ ਵੀ ਕਿੰਨੀ ਬੈਕਵਰਡਨੈਸ ਤੇ ਕਿੰਨੀ ਲੈਕ ਆਫ ਡਿਵੈਲਪਮੈਂਟ ਮੌਜੂਦ ਹੈ। ਇਨ ਚੀਜ਼ਾਂ ਨੂੰ ਲੈ ਕੇ ਅੱਜ ਅਸੀਂ ਗੱਲ ਕਰਾਂਗੇ ਕਿ ਯੈਸ ਪੋਪੂਲੇਸ਼ਨ ਤਾਂ ਵੱਧ ਰਹੀ ਹੈ ਬਟ ਹਲੇ ਵੀ ਗੈਪਸ ਬਹੁਤ ਹਨ। ਗੈਸਟ ਵੀ ਸਾਡੇ ਨਾਲ ਜੁੜੇ ਹਨ, ਤੁਸੀਂ ਵੀ ਇਸ ਤਰ੍ਹਾਂ ਜੁੜੇ ਰਹੋ। ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ।
ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਸਵਾਗਤ ਕਰਦੇ ਹਾਂ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ, ਜਿਸ ਤਰ੍ਹਾਂ ਤੁਹਾਨੂੰ ਦੱਸ ਰਹੇ ਸੀ ਅੱਜ ਕਾਫੀ ਕੁਝ ਵੱਡੀ ਖਬਰਾਂ ਟ੍ਰੈਂਡ ਕਰ ਰਹੀਆਂ, ਬਟ ਇੱਕ ਖਬਰ ਜੋ ਕਿ ਇੰਟਰਨੈਸ਼ਨਲ ਹੈਡਲਾਈਨਸ ਬਣਾ ਰਹੀ ਹੈ, 1950 ਤੋਂ ਲੈ ਕੇ ਅੱਜ ਤੱਕ ਪਹਿਲੀ ਵਾਰੀ ਇੰਡੀਆ ਦੁਨੀਆ ਦਾ ਸਭ ਤੋਂ ਪੋਪੂਲੇਟਿਡ ਨੇਸ਼ਨ ਬਣਨ ਜਾ ਰਿਹਾ। ਇਸ ਹਫਤੇ ਯੂਨਾਈਟਿਡ ਨੇਸ਼ਨਸ ਦੀ ਪ੍ਰੈਡਿਕਸ਼ਨਸ ਦੱਸਦੀਆਂ ਸਾਨੂੰ ਕਿ ਚਾਈਨਾ ਨੂੰ ਓਵਰਟੇਕ ਕਰ ਜਾਊਗਾ ਇੰਡੀਆ। ਐਂਡ ਇਸ ਸਟੋਰੀ ਦੇ ਵਿੱਚ ਭਾਵੇਂ ਵੱਡੇ ਸਵਾਲ ਉੱਠਦੇ ਐਕਨੋਮਿਕ ਤੌਰ 'ਤੇ, ਪੋਪੂਲੇਸ਼ਨ ਸਸਟੇਨੇਬਿਲਿਟੀ ਦੇ ਤੌਰ 'ਤੇ, ਇੱਕ ਏਰੀਆ ਜਿਹਦੇ ਬਾਰੇ ਜ਼ਿਆਦਾ ਗੱਲ ਇਸ ਵੇਲੇ ਨਹੀਂ ਹੋ ਰਹੀ, ਜਿਹਦੇ ਉੱਤੇ ਅੱਜ ਅਸੀਂ ਫੋਕਸ ਕਰਾਂਗੇ, ਉਹ ਇਹੀ ਹੈਗਾ ਕਿ ਇੰਡੀਆ ਦੀ ਪੋਪੂਲੇਸ਼ਨ ਐਂਡ ਇਕੋਨਮੀ ਤਾਂ ਤੇਜ਼ੀ ਦੇ ਨਾਲ ਵੱਧ ਰਹੀ ਹੈ, ਬਟ ਇਸ ਐਕਨੋਮਿਕ ਗਰੋਥ ਦਾ, ਇਸ ਪੋਪੂਲੇਸ਼ਨ ਗਰੋਥ ਦਾ ਅੰਡਰਸਰਵਡ ਮਾਈਨੋਰਿਟੀ ਕਮਿਊਨਿਟੀਜ਼ ਤੇ ਉਨ ਗਰੁੱਪਸ ਤੇ ਜੋ ਸਭ ਤੋਂ ਲੋੜਮੰਦ ਹਨ ਇੰਡੀਆ ਦੇ ਵਿੱਚ, ਉਹਨਾਂ ਉੱਤੇ ਕੀ ਇੰਪੈਕਟ ਹੋਏਗਾ। ਇਨਫੈਕਟ ਉਨ ਗਰੁੱਪਸ ਦਾ, ਉਨ ਅੰਡਰ ਪ੍ਰਿਵਿਲੇਜਡ ਕਮਿਊਨਿਟੀਜ਼ ਦਾ ਇਸ ਗਰੋਥ ਦੇ ਵਿੱਚ ਕੀ ਹਿੱਸਾ ਹੋਏਗਾ, ਕੀ ਰੋਲ ਹੋਏਗਾ। ਸੋ ਇਸ ਏਰੀਆ ਦੇ ਵਿੱਚ ਡਿਸਕਸ਼ਨ ਕਰਨ ਲਈ ਇੱਕ ਵਾਰੀ ਫਿਰ ਸਾਡੇ ਨਾਲ ਜੁੜ ਰਹੇ ਇਨ ਸਟੂਡੀਓ ਮਨਦੀਪ ਸਿੰਘ। ਸਭ ਤੋਂ ਪਹਿਲੇ ਮਨਦੀਪ, ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੈ ਤੁਹਾਨੂੰ ਅੱਜ ਸਟੂਡੀਓ ਤੇ ਆ ਕੇ। ਜ਼ੂਮ ਤੇ ਇੰਨਾ ਮਜ਼ਾ ਨਹੀਂ ਆਉਂਦਾ ਜਿੰਨਾ ਸਟੂਡੀਓ ਤੇ ਆ ਕੇ ਸਾਰਿਆਂ ਨੂੰ ਮਿਲਣ ਦਾ। I couldn't agree more। ਐਂਡ ਮਨਦੀਪ, ਤੁਹਾਨੂੰ ਅਸੀਂ ਪਹਿਲੇ ਵੀ ਲੈ ਕੇ ਆਏ ਹੋਏ ਹਾਂ ਐਜ਼ ਐਗਜ਼ੀਕਿਊਟਿਵ ਡਾਇਰੈਕਟਰ ਆਫ ਦ ਦਸਵੰਧ ਨੈਟਵਰਕ, ਜੋ ਕਿ ਇੱਕ ਯੂਨੀਕ ਆਰਗੇਨਾਈਜੇਸ਼ਨ ਹੈਗੀ। ਇਟਸ like a bridge between non-profits and the community, and is ਤੁਸੀਂ ਸਾਰੇ ਉਹੋ ਜਿਹੇ ਨਾਨ ਪ੍ਰੋਫਿਟਸ ਦੇ ਨਾਲ ਕੰਮ ਕਰਦੇ ਹੋ ਜੋ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਸੁਧਾਰ ਲੈ ਕੇ ਆਉਣ ਦੀ ਕੋਸ਼ਿਸ਼ ਕਰੇ ਵੱਖ-ਵੱਖ ਏਰੀਆਜ਼ ਦੇ ਵਿੱਚ, whether it's education, whether it's jobs, whether it's women's rights and advancement, ਗਰੀਬੀ ਨੂੰ ਇੰਪੈਕਟ ਤੁਸੀਂ ਕਰੇ, ਐਗਰੀਕਲਚਰ ਦੇ ਵਿੱਚ ਇਹ ਆਰਗੇਨਾਈਜੇਸ਼ਨਸ ਕੰਮ ਕਰ ਰਹੀਆਂ। So I thought you would be a good person to kind of look at this angle in this story, right? ਸਭ ਤੋਂ ਪਹਿਲੇ Mandeep, as part of your role at the Daswant network, what would you say are some of the areas jithe agar asi India as a whole country di gal kariye, as a global emerging superpower, what areas do you feel ਇਸ ਮੁਲਕ ਦੇ ਵਿੱਚ ਸਭ ਤੋਂ ਜ਼ਿਆਦਾ ਅੰਡਰਸਰਵਡ ਹਨ? ਟੈਲ ਮੀ ਅਬਾਊਟ ਦੀ ਮੋਸਟ, ਜਿੱਦਾਂ ਅਸੀਂ ਕਹਿੰਦੇ ਨਾ, ਲੋੜਮੰਦ ਕਮਿਊਨਿਟੀਜ਼ ਕਿੱਥੇ ਹੈਗੀਆਂ ਇੰਡੀਆ ਦੇ ਵਿੱਚ? ਬਿਲਕੁਲ ਬਿਲਕੁਲ, ਬਹੁਤ ਮਿਹਰਬਾਨੀ ਇਸ ਮੌਕੇ ਦੀ। ਅਤੇ ਸਾਡੇ ਸੰਸਥਾ ਦੇ ਨਾਲ ਦਸਵੰਧ ਨੈਟਵਰਕ, ਅਸੀਂ dvnetwork.org ਸਾਡੀ ਵੈਬਸਾਈਟ ਆ। ਅਸੀਂ ਕਾਫੀ ਯੂਨਾਈਟਡ ਸਟੇਟਸ ਦੇ, ਗਲੋਬਲੀ ਇੰਡੀਆ ਦੇ ਵਿੱਚ ਵੀ ਸਾਡੀਆਂ ਕਾਫੀਆਂ ਸੰਸਥਾਵਾਂ ਜੁੜੀਆਂ ਨੇ। ਇਹ ਬਹੁਤ ਵਧੀਆ ਕੁਐਸਚਨ ਤੁਸੀਂ ਪੁੱਛਿਆ। ਇੰਡੀਆ 'ਚ ਲੋੜ ਜ਼ਿਆਦਾ ਅਤੇ ਕੰਮ 'ਤੇ ਸੇਵਾ ਘੱਟ ਹੈ, ਜਿੱਦਾਂ ਮੈਂ ਦੇਖਦਾ। ਇਨ ਟਰਮਸ ਆਫ ਜਿਹੜੀ ਪਾਪੂਲੇਸ਼ਨ, ਅਸੀਂ ਮਾਈਨੋਰਟੀਆਂ ਦੀ ਗੱਲ ਕਰਦੇ ਹਾਂ, ਮੇਰੇ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ। ਪਹਿਲੀ ਗੱਲ, ਨੰਬਰ 1 ਇਸ਼ੂ ਜਿਹੜਾ ਮੈਂ ਦੇਖਦਾ, ਗਰੀਬੀ ਦਾ। ਅਸੀਂ ਪਾਪੂਲੇਸ਼ਨ ਦੀ, ਆਬਾਦੀ ਦੀ ਅੱਜ ਗੱਲ ਕਰ ਰਹੇ ਹਾਂ, ਇਕੋਨਮੀ ਦੀ ਗੱਲ ਕਰ ਰਹੇ ਹਾਂ, ਉਹ ਚੀਜ਼ਾਂ ਦੋਨੇ ਵੱਧ ਰਹੀਆਂ ਹੈ। ਪਰ ਜਦੋਂ ਅਸੀਂ ਹਿਊਮਨ ਇੰਡੈਕਸ ਦੇਖਦੇ ਹਾਂ, ਜਿਹੜੀ ਚਾਈਲਡ ਮੋਰਟੈਲਿਟੀ, ਜਿੱਦਾਂ ਬੱਚਿਆਂ ਦੀ ਹੈਲਥ ਬਾਰੇ, ਫਿਊਚਰ ਜਿਹੜੀ ਫਰਟੀਲਿਟੀ ਦੀ ਗੱਲ ਕਰਦੇ ਹਾਂ, ਜਾਂ ਹੈਲਥ ਦੀ ਗੱਲ ਕਰਦੇ ਹਾਂ, ਕੈਂਸਰ ਰੇਟ ਦੀ ਗੱਲ ਕਰਦੇ ਹਾਂ, ਇਹ ਜਦੋਂ ਅਸੀਂ ਇਹ ਮੈਟ੍ਰਿਕ ਦੇਖਦੇ ਹਾਂ, ਇਹ ਕਾਫੀ ਇੰਡੀਆ ਹਜੇ ਤੱਕ ਵੀ ਪਿੱਛੇ ਆ। ਐਂਡ ਸੋ ਤੁਸੀਂ ਪਾਪੂਲੇਸ਼ਨ ਦੀ ਗੱਲ ਕਰਦੇ ਹੋ, ਜਿਹੜੇ ਗਰੀਬ ਲੋਕ ਨੇ, ਜਾਂ ਉਹ ਮੁਸਲਮਾਨ ਨੇ, ਜਾਂ ਹਿੰਦੂ ਨੇ, ਜਾਂ ਸਿੱਖ ਨੇ, ਜਾਂ ਜੈਨ ਨੇ, ਜਾਂ ਸਾਈ ਨੇ, ਜੋ ਵੀ ਹੈ, ਉਹ ਜਿਹੜੀ ਵੀ ਪਾਪੂਲੇਸ਼ਨ ਜਿਹੜੀ ਗਰੀਬੀ 'ਚ ਰਹਿੰਦੀ ਆ, ਉਹਨਾਂ ਨੂੰ ਹਜੇ ਤੱਕ ਵੀ ਕਾਫੀ ਪ੍ਰੋਬਲਮਾਂ ਹੈਗੀਆਂ ਨੇ। ਅਤੇ ਅਸੀਂ ਨਾਲੇ ਦੂਜੀ ਗੱਲ ਹੈ ਕਿ ਅਸੀਂ ਗੱਲ ਕਰਦੇ ਹਾਂ ਕਿ ਇਨ ਦ ਲਾਸਟ 5 to 10 years ਦੀ ਗੱਲ ਆ, ਐਜ਼ ਇੰਡੀਆ ਚੇਂਜ ਹੋ ਰਿਹਾ, ਇੱਕ ਫੋਕਸ ਹਿੰਦੂ ਨੈਸ਼ਨਲਿਜ਼ਮ ਥੋੜ੍ਹਾ ਜਿਹਾ ਵੱਧ ਰਿਹਾ ਇਸ ਨੇਸ਼ਨ ਵਿੱਚ। ਐਂਡ ਅਸੀਂ ਕਾਫੀ ਦੇਖਦੇ ਹਾਂ ਕਿ ਇਹ ਨੈਸ਼ਨਲਿਜ਼ਮ ਵਧਣ ਦੇ ਨਾਲ ਉਹ ਫੋਕਸ ਮਾਈਨੋਰਿਟੀ ਕਮਿਊਨਿਟੀ ਆ, ਜਿਹੜਾ ਅਸੀਂ ਆਫਟਨ ਦੇਖਦੇ ਹਾਂ, ਮੁਸਲਿਮ ਕਮਿਊਨਿਟੀ ਪਰਟੀਕੂਲਰ, ਸਿੱਖ ਕਮਿਊਨਿਟੀ ਦੇ ਨਾਲ, ਬਾਕੀ ਵੀ ਮਾਈਨੋਰਿਟੀ ਕਮਿਊਨਿਟੀ ਦੇ ਨਾਲ, ਉਹਨਾਂ ਦੇ ਜਦੋਂ ਅਸੀਂ ਫੋਕਸ ਘੱਟ ਕਰਦੇ ਹਾਂ, ਉਹਨਾਂ ਦੇ ਰਿਸੋਰਸ ਵੀ, ਜਿਹੜੀ ਉਹਨਾਂ ਨੂੰ ਸਪੋਰਟ ਚਾਹੀਦੀ ਆ, ਉਹ ਵੀ ਕਮਿਊਨਿਟੀਆਂ ਦੇ ਵਿੱਚ ਉਹ ਘੱਟਦੀ ਆ। I'm so ਮੈਨੂੰ ਇਸ ਚੀਜ਼ ਦੀ ਖੁਸ਼ੀ ਹੈ ਤੁਸੀਂ ਇਹ ਮੈਂਸ਼ਨ ਕੀਤਾ ਕਿ ਕਿਸ ਤਰ੍ਹਾਂ ਇੰਡੀਆ ਦੇ ਵਿੱਚ ਜੋ ਹਿੰਦੂਤਵਾ ਜਾਂ ਰਾਈਟ ਵਿੰਗ ਐਕਸਟ੍ਰੀਮਿਜ਼ਮ ਹੈਗੀ, ਇਸ ਗਰੋਥ ਦੇ ਵਿੱਚ ਕਿਸ ਤਰ੍ਹਾਂ ਦਾ ਇੰਪੈਕਟ ਲੈ ਕੇ ਆ ਰਹੀ। ਵੱਖ-ਵੱਖ ਆਰਟੀਕਲਸ ਸਾਨੂੰ ਦੱਸਦੇ ਹੈ ਕਿ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਪਿਛਲੇ 10 ਸਾਲਾਂ ਦੇ ਵਿੱਚ ਕਿੰਨੀ 9 times ਜੋ ਇਨਫਰਾਸਟਰਕਚਰ ਸੀਗਾ, 9 times ਵਧਿਆ ਹੈ।
ਮੁਲਕ ਦੇ ਵਿੱਚ, ਬਟ ਐਟ ਦ ਸੇਮ ਟਾਈਮ ਜੋ ਫਰੀਡਮਸ ਹੈਗੀਆਂ, ਭਾਵੇਂ ਉਹ ਫਰੀਡਮ ਆਫ ਦ ਪ੍ਰੈਸ, ਫਰੀਡਮ ਆਫ ਰਿਲੀਜਨ, ਫਰੀਡਮ ਆਫ ਸਪੀਚ ਹੋਵੇ, ਇਹ ਚੀਜ਼ਾਂ ਦਾ ਡਿਕਲਾਈਨ ਹੋਇਆ ਹੈ। ਐਂਡ ਅ ਕੰਪੈਰੀਜ਼ਨ ਹੈਜ਼ ਬਿਨ ਮੇਡ ਕਿ ਨਰਿੰਦਰ ਮੋਦੀ ਚਾਈਨਾ ਵੱਲ ਵੇਖ ਕੇ ਉਸ ਮਾਡਲ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰ ਰਹੇ। ਆਫ ਕੋਰਸ ਚਾਈਨਾ ਇਜ਼ ਅ ਵੈਰੀ ਡਿਫਰੈਂਟ ਪੋਲੀਟੀਕਲ ਮਾਡਲ ਦੈਨ ਇੰਡੀਆ। ਇੱਕ ਪਾਸੇ ਯੂ ਹੈਵ ਏ ਵੈਰੀ ਸਟ੍ਰਿਕਟ control on the society, lack of civil rights and personal freedoms. ਤੇ ਦੂਜੇ ਪਾਸੇ ਇੰਡੀਆ ਦੇ ਵਿੱਚ ਇੰਡੀਆ ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਕਹਿੰਦਾ ਹੈ, ਰਾਈਟ? ਸੋ let's take a step back from Narendra Modi's actions. Let's start with the economy. ਖਾਸ ਕਰਕੇ ਜੋ ਰੀਸੈਂਟ ਡੈਜ਼ਿਗਨੇਸ਼ਨ ਇਸ ਪੋਪੂਲੇਸ਼ਨ ਦੀ ਅਨਾਊਂਸਮੈਂਟ ਦੇ ਨਾਲ ਆ ਰਹੀ ਹੈ that India has officially surpassed the United Kingdom, its former colonizer, as the world's 5th largest economy. ਇਹ ਇੱਕ ਬਹੁਤ ਵੱਡਾ ਅਹੁਦਾ ਹੈ ਐਂਡ ਇਸ ਅਹੁਦੇ ਦੇ ਵਿੱਚ ਜੋ ਯੂਥ ਹੈਗੀ ਉਹਨਾਂ ਦਾ ਬਹੁਤ ਵੱਡਾ ਰੋਲ ਹੈ। ਸੋ ਲੈਟਸ ਸਟਾਰਟ ਵਿਦ ਦੈਟ ਬਿਕਾਜ਼ ਇੰਡੀਆ ਦੀ ਪੋਪੂਲੇਸ਼ਨ ਨੂੰ ਲੈ ਕੇ ਇੱਕ ਚੀਜ਼ ਦੀ ਬਹੁਤ ਆਮ ਤੁਸੀਂ ਕਹਿ ਲਓ ਤਾਰੀਫਾਂ ਹੁੰਦੀਆਂ ਕਿ ਇਹ ਨਾ ਕਿ ਸਿਰਫ ਇੱਕ ਗਰੋਇੰਗ ਪੋਪੂਲੇਸ਼ਨ ਹੈ ਬਟ ਇੱਕ ਯੰਗ ਪੋਪੂਲੇਸ਼ਨ ਹੈ। ਸੋ ਹਾਊ ਡਜ਼ ਦਿਸ ਯੰਗ ਪੋਪੂਲੇਸ਼ਨ in your opinion contribute to that economic growth ਜੋ ਕਿ ਇੰਡੀਆ ਨੂੰ ਹੁਣ 5ਵੀਂ ਜਗ੍ਹਾ ਤੇ ਪਹੁੰਚਾਇਆ ਹੈ? ਬਿਲਕੁਲ। ਐਂਡ ਜਦੋਂ ਵੀ ਅਸੀਂ ਐਜੂਕੇਸ਼ਨ ਜਾਂ ਅਸੀਂ ਫਿਊਚਰ ਦੀ ਕਦੀ ਗੱਲ ਕਰਦੇ ਹਾਂ ਸਾਨੂੰ ਆਪਣੇ ਯੂਥ ਦੀ ਜਵਾਕਾਂ ਦੀ ਬਿਲਕੁਲ ਜ਼ਰੂਰ ਗੱਲ ਕਰਨੀ ਪੈਂਦੀ ਹੈ, ਹੈ ਨਾ। ਕਾਫੀ ਸਾਡੇ ਸੰਸਥਾ ਜੁੜੀਆਂ ਸਾਡੇ ਨਾਲ ਜਿਹੜੀਆਂ ਐਜੂਕੇਟ ਪੰਜਾਬ ਪ੍ਰੋਜੈਕਟ ਇੱਕ ਐਗਜ਼ਾਮਪਲ ਆ, ਸਿੱਖ ਹਿਊਮਨ ਡਿਵੈਲਪਮੈਂਟ ਫਾਊਂਡੇਸ਼ਨ ਇੱਕ ਦੂਜੀ ਐਗਜ਼ਾਮਪਲ ਆ ਕਿ ਕਾਫੀ ਇਨਵੈਸਟਮੈਂਟ ਕਰਦੇ ਪਏ ਨੇ ਪਰਟੀਕੂਲਰਲੀ ਪੰਜਾਬ ਦੇ ਵਿੱਚ ਸਾਡੇ ਜਵਾਕ ਸਾਡੇ ਨੈਕਸਟ ਜਨਰੇਸ਼ਨ ਵਾਸਤੇ। ਐਂਡ ਸੋ ਜਦੋਂ ਵੀ ਅਸੀਂ ਇਕੋਨਮੀ ਦੀ ਗੱਲ ਕਰਦੇ ਹਾਂ, ਆਬਾਦੀ ਦੀ ਗੱਲ ਕਰਦੇ ਹਾਂ, ਕੋਈ ਵੀ ਸੋਸ਼ਲ ਇੰਪੈਕਟ ਦੀ ਗੱਲ ਕਰਦੇ ਹਾਂ, ਔਰ ਜਨਰੇਸ਼ਨ ਬਾਰੇ, ਫਿਊਚਰ ਜਨਰੇਸ਼ਨ ਬਾਰੇ ਸਾਨੂੰ ਗੱਲ ਕਰਨੀ ਪੈਂਦੀ ਆ। ਪਰ ਗੱਲ ਇਸ ਤਰ੍ਹਾਂ ਹੈ ਕਿ ਜਦੋਂ ਅਸੀਂ ਪੋਪੂਲੇਸ਼ਨ ਦੀ ਗੱਲ ਕਰਦੇ ਹਾਂ, ਆਬਾਦੀ ਦੀ ਗੱਲ ਕਰਦੇ ਹਾਂ ਅਤੇ ਇਕੋਨਮੀ ਗਰੋ ਹੋ ਰਹੀ ਹੈ, ਪਰ ਅਸੀਂ ਥੋੜ੍ਹਾ ਜਿਹਾ ਇਹਨੂੰ ਜਿੱਦਾਂ ਕੰਪਿਊਟਰ 'ਚ ਕਹਿੰਦੇ ਡਬਲ ਕਲਿੱਕ ਜਾਂ ਜ਼ੂਮ ਇਨ ਕਰਨਾ ਪੈਂਦਾ, ਉਹ ਥੋੜ੍ਹਾ ਜਿਹਾ ਜ਼ੂਮ ਇਨ ਕਰਨ ਦੀ ਬਹੁਤ ਜ਼ਰੂਰਤ। ਇਸ ਕਰਕੇ ਕਿਉਂਕਿ ਅਸੀਂ ਜਦੋਂ ਸਟੈਟਸ ਦੇਖਦੇ ਹਾਂ, ਹਾਂਜੀ ਇਕੋਨਮੀ ਗਰੋ ਹੋ ਰਹੀ ਹੈ, ਪਰ ਜਦੋਂ ਅਸੀਂ ਐਵਰੇਜ ਦੇਖਦੇ ਹਾਂ, ਜਿਹੜੇ ਐਵਰੇਜ ਹਾਊਸ ਹੋਲਡ ਦੀ ਇਨਕਮ ਆ, ਉਹਨਾਂ ਦੇ ਜਿਹੜੇ ਰੀਸੋਰਸ ਨੇ ਉਹ ਬਦਲ ਰਹੀ ਹੈ। ਜਿਹੜੀਆਂ ਔਰਤਾਂ ਜਾਂ ਤੀਵੀਆਂ ਜਿਹੜੀਆਂ ਸਾਡੀਆਂ ਕਮਿਊਨਿਟੀ ਦੇ ਵਿੱਚ ਨੇ ਇੰਡੀਆ 'ਚ, ਉਹ ਕੰਮ ਕਰ ਰਹੇ ਨੇ। ਸੋ ਇਸ ਤਰ੍ਹਾਂ ਦੇ ਬਹੁਤ ਜ਼ਰੂਰੀ ਹੈ ਸਾਨੂੰ ਦੇਖਣਾ ਕਿ ਹਾਂਜੀ ਸਾਡਾ ਡੈਫੀਨਿਟਲੀ ਅਸੀਂ ਸਾਰੇ ਮੰਨਦੇ ਹਾਂ ਕਿ ਸਾਡਾ ਯੂਥ ਜਨਰੇਸ਼ਨ ਫਿਊਚਰ ਆ, ਬਟ ਅਸੀਂ ਕੀ ਕਰ ਰਹੇ ਹਾਂ ਉਹ ਫਿਊਚਰ ਵਾਸਤੇ, ਉਹਨਾਂ ਨੂੰ ਜੋਬ ਕ੍ਰੀਏਟ ਕਰਨ ਵਾਸਤੇ, ਇਨਫਰਾਸਟਰਕਚਰ ਕ੍ਰੀਏਟ ਕਰਨ ਵਾਸਤੇ, ਉਹਨਾਂ ਵਾਸਤੇ ਓਪਰਚੁਨਿਟੀ ਕ੍ਰੀਏਟ ਕਰਨ ਵਾਸਤੇ। ਅਸੀਂ ਕਾਫੀ ਤੁਹਾਡੇ ਪ੍ਰੋਗਰਾਮ 'ਚ ਵੀ ਦੇਖਿਆ, ਅਸੀਂ ਗੱਲ ਕਰਦੇ ਹਾਂ ਸਾਡੇ ਕਿੰਨੇ ਪੰਜਾਬੀ, ਸਾਡੀ ਕਿੰਨੀ ਯੂਥ ਪੜ੍ਹ ਕੇ ਸਾਰੇ ਮਾਸਟਰਸ ਕਰਕੇ ਕਾਫੀ ਕੈਨੇਡਾ ਜਾ ਰਹੇ ਆ, ਇੱਥੇ ਅਮਰੀਕਾ ਆ ਰਹੇ ਆ। ਐਂਡ ਸੋ ਇਹ ਬਹੁਤ ਵੱਡੀ ਪ੍ਰੋਬਲਮ ਹੈ ਸਾਡੇ ਵਾਸਤੇ ਕਿ ਯੂਥ ਸਾਡਾ ਫਿਊਚਰ ਹੈ, ਪਰ ਅਸੀਂ ਫਿਊਚਰ ਨੂੰ ਕਿੱਦਾਂ ਇਨਵੈਸਟ ਕਰ ਰਹੇ ਹਾਂ ਅਤੇ ਉਹਨਾਂ ਨੂੰ ਕਿੱਦਾਂ ਸਪੋਰਟ ਕਰ ਰਹੇ ਹਾਂ। such a good point. youth ਦੇ ਵਿੱਚ ਇਨਵੈਸਟਮੈਂਟ once again ਸਾਰੇ ਐਕਸਪਰਟਸ ਇਹੀ ਵੇਖ ਰਹੇ ਹੁਣ ਇੰਡੀਆ ਵੱਲ ਕਿ ਯੂਥ ਇਸ ਯੰਗ ਪੋਪੂਲੇਸ਼ਨ ਦੇ ਵਿੱਚ ਇਨਵੈਸਟਮੈਂਟਸ ਕਿਸ ਤਰ੍ਹਾਂ ਕੀਤੀਆਂ ਜਾਣਗੀਆਂ। ਦਿਸ ਇਜ਼ ਨਾਟ ਜਸਟ ਅ ਲੇਬਰ ਫੋਰਸ, ਦਿਸ ਇਜ਼ ਅ ਫੋਰਸ ਜਿਹਨੂੰ ਜਿਸ ਤਰ੍ਹਾਂ ਤੁਸੀਂ ਕਿਹਾ ਐਜੂਕੇਸ਼ਨ ਚਾਹੀਦੀ ਹੈ, ਇਨਫਰਾਸਟਰਕਚਰ ਚਾਹੀਦਾ ਹੈ ਐਂਡ ਲੌਂਗ ਟਰਮ ਓਪਰਚੁਨਿਟੀ ਚਾਹੀਦੀ ਹੈ ਜੋ ਇਸ ਵੇਲੇ ਐਟ ਦ ਮੋਮੈਂਟ ਐਗਜ਼ੈਕਟਲੀ ਪ੍ਰੈਜ਼ੈਂਟ ਨਹੀਂ ਹੈਗੀ। ਇਸ ਸਟੋਰੀ ਦੇ ਵਿੱਚ ਅਸੀਂ ਇਹ ਵੀ ਵੇਖਦੇ ਹਾਂ ਕਿ ਔਰਤਾਂ ਇੰਡੀਆ ਦੇ ਵਿੱਚ ਔਰਤਾਂ ਦੇ ਨਾਲ ਕਿਸ ਤਰ੍ਹਾਂ ਉਹਨਾਂ ਦੀ ਸੁਸਾਇਟੀ ਦੇ ਵਿੱਚ ਜਗ੍ਹਾ ਬਣੀ ਹੋਈ ਹੈ, ਉਹਦੇ ਉੱਤੇ ਵੀ ਥੋੜ੍ਹਾ ਜਿਹਾ ਹਾਈਲਾਈਟ ਕੀਤਾ ਜਾਂਦਾ ਹੈ ਇਸ ਸਟੋਰੀ ਦੇ ਵਿੱਚ। ਉਹਦੇ ਬਾਰੇ ਗੱਲ ਕਰਾਂਗੇ ਬ੍ਰੇਕ ਤੋਂ ਸਪਾਰ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਮੁੜ ਹਾਜ਼ਰ ਹੋਏ ਹਾਂ। ਸਾਡੇ ਨਾਲ ਸਟੂਡੀਓ ਪਹੁੰਚੇ ਹਨ ਮਨਦੀਪ ਸਿੰਘ, ਐਗਜ਼ੈਕਟਿਵ ਡਾਇਰੈਕਟਰ ਆਫ ਦਸਵੰਧ ਨੈਟਵਰਕ। ਮਨਦੀਪ, ਤੁਹਾਡੀ ਸੰਸਥਾ ਜਿਹਨੂੰ ਤੁਸੀਂ ਲੀਡ ਕਰਦੇ ਹੋ, ਇਟ ਇਜ਼ ਏ ਬ੍ਰਿਜ ਬਿਟਵੀਨ ਜੋ ਲੋਕੀ ਦਾਨ ਕਰਨਾ ਚਾਹੁੰਦੇ ਹੈ, ਕੁਛ ਚੰਗਾ ਕਰਨਾ ਚਾਹੁੰਦੇ ਹੈ, ਉਹਨਾਂ ਦੇ ਨਾਲ ਤੁਸੀਂ ਵੱਖ-ਵੱਖ ਹੋਰ ਆਰਗੇਨਾਈਜੇਸ਼ਨਸ ਨੂੰ ਕਨੈਕਟ ਕਰਦੇ ਹੋ। ਐਜ਼ ਪਾਰਟ ਆਫ ਦਿਸ ਰੋਲ ਯੂ ਹੈਵ ਐਨ ਇਨਸਾਈਟ ਕਿ ਇੰਡੀਆ ਦੇ ਵਿੱਚ ਕਿਨ ਏਰੀਆਜ਼ ਦੇ ਵਿੱਚ ਸਭ ਤੋਂ ਜ਼ਿਆਦਾ ਲੋੜ ਹੈਗੀ, ਖਾਸ ਕਰਕੇ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ। ਇਹ ਜੋ ਸਟੋਰੀ ਅਸੀਂ ਅੱਜ ਡਿਸਕਸ ਕਰ ਰਹੇ ਹਾਂ ਰਿਗਾਰਡਿੰਗ ਦ ਫੈਕਟ ਕਿ ਇੰਡੀਆ ਹੁਣ ਦੁਨੀਆ ਦਾ ਸਭ ਤੋਂ ਪੋਪੂਲੇਟਡ ਮੁਲਕ ਬਣ ਚੁੱਕਿਆ ਹੈ। ਫॉर द फर्स्ट टाइम it has overtaken China in 70 years. It's such a big deal. I mean,
ਇੰਡੀਆ ਦੀ ਪੋਪੂਲੇਸ਼ਨ 1 ਬਿਲੀਅਨ ਵਿਦ ਅ ਬੀ ਲੋਕਾਂ ਦੇ ਨਾਲ ਵਧੀ ਹੈ ਸਿੰਸ 1950 ਇਟਸ ਮੈਸਿਵ ਬਟ ਇਸ ਚੀਜ਼ ਨੂੰ ਲੈ ਕੇ ਕਾਫੀ ਅਸੀਂ ਕਹਿ ਸਕਦੇ ਹਾਂ ਇਟ ਲੀਵਸ ਅ ਲੋਟ ਟੂ ਬੀ ਡਿਜ਼ਾਇਰਡ ਕਿ ਕਿਸ ਤਰ੍ਹਾਂ ਜੋ ਵੱਖ-ਵੱਖ ਡਾਈਵਰਸ ਪੋਪੂਲੇਸ਼ਨਸ ਹੈਗੀਆਂ ਇੰਡੀਆ ਦੇ ਵਿੱਚ ਵੱਖ-ਵੱਖ ਕਲਚਰਸ ਰਿਲੀਜਨਸ ਬੈਕਗਰਾਊਂਡਸ ਲੋਕਾਂ ਦੀ ਕਿੰਨੀ ਲੈਂਗੁਏਜਸ ਹੈਗੀਆਂ ਇਨ ਵੱਖ-ਵੱਖ ਪੋਪੂਲੇਸ਼ਨਸ ਨੂੰ ਇੰਡੀਆ ਕਿਸ ਤਰ੍ਹਾਂ ਅੱਜ ਦੀ ਡੇਟ ਦੇ ਵਿੱਚ ਜਿੱਥੇ ਹਿੰਦੂ ਐਕਸਟ੍ਰੀਮਿਜ਼ਮ ਇੰਨੀ ਵੱਧ ਰਹੀ ਹੈ ਕਿਸ ਤਰ੍ਹਾਂ ਇਨ ਪੋਪੂਲੇਸ਼ਨਸ ਨੂੰ ਨਾਲ ਰਲ ਕੇ ਇਸ ਗਰੋਥ ਦਾ ਐਡਵਾਂਟੇਜ ਲੈਂਦਾ ਹੈ ਦੇਅਰ ਇਜ਼ ਨੋ greater population ਜਿਹਨੂੰ ਦਬਾ ਕੇ ਰੱਖਿਆ ਹੋਇਆ ਹੈ ਜਿਹਦੇ ਰਾਈਟਸ ਉੱਤੇ ਦਿਨ ਬਰ ਦਿਨ ਅਤਿਆਚਾਰ ਹੁੰਦਾ ਹੈ then women in India today in fact ਸਾਨੂੰ ਡੇਟਾ ਦੱਸਦਾ ਹੈ that 1 in 5 women don't even work excuse me 1 out of 5 women are working so 5 ਔਰਤਾਂ ਵਿੱਚੋਂ ਇੱਕ ਔਰਤ officially workforce ਦੇ ਵਿੱਚ ਹੈਗੀ ਇੰਡੀਆ ਦੇ ਵਿੱਚ that is a huge gap in the workforce I mean ਕਿੰਨੀ millions, hundreds of millions, like half the population in the country is ਵੇਲੇ the pura potential nahi reach kar pa rahi and we're not saying everyone has to work every woman has to work but 1 in 5 is not a number jo ke ek global superpower de naal mix hunda hai right so tell me about when you talk about women and ਜੋ ਉਹਨਾਂ ਦੀ ਪ੍ਰੈਜ਼ੈਂਸ ਇਸ ਵੇਲੇ ਵਰਕਫੋਰਸ ਦੇ ਵਿੱਚ ਨਹੀਂ ਹੈਗੀ ਦ ਕਾਈਂਡ ਆਫ ਜੋ ਤੁਸੀਂ ਚੀਜ਼ਾਂ ਵੇਖੀਆਂ ਕਿ ਔਰਤਾਂ ਦੇ ਨਾਲ ਕਿਸ ਤਰ੍ਹਾਂ ਦੀ ਨਾਨ ਪ੍ਰੋਫਿਟ ਕੰਮ ਹੁੰਦਾ ਹੈ what do you see as the biggest impact of leaving women out of the workforce ਉਹਨਾਂ ਨੂੰ workforce ਦੇ ਵਿੱਚ ਨਾ include ਕਰਕੇ ਕੀ negatives ਇੰਡੀਆ ਨੂੰ experience ਕਰਨ ਨੂੰ ਮਿਲਣਗੇ ਬਿਲਕੁਲ ਤੁਸੀਂ ਡਾਟਾ ਦੀ ਗੱਲ ਕੀਤੀ ਸੀ ਜਦੋਂ ਅਸੀਂ ਇਹ ਡਾਟਾ ਦੇਖਦੇ ਹਾਂ ਜਦੋਂ ਐਨਾਲਾਈਜ਼ ਕਰਦੇ ਹਾਂ ਹਾਂਜੀ ਇਕੋਨਮੀ ਵੱਧ ਰਹੀ ਹੈ ਜਾਂ ਆਬਾਦੀ ਵੱਧ ਰਹੀ ਹੈ ਜਿਹੜਾ ਨੰਬਰ ਜਿਹੜੇ ਵੂਮਨ ਇਨ ਦ ਵਰਕਫੋਰਸ ਜਿਹੜੀਆਂ ਔਰਤਾਂ ਕੰਮ ਕਰ ਰਹੀਆਂ ਇਕੋਨਮੀ ਦੇ ਵਿੱਚ ਐਕਚੁਅਲੀ ਉਹ ਨੰਬਰ ਇੰਡੀਆ ਦੇ ਵਿੱਚ ਘਟੇ ਆ ਸੋ ਇਸ ਨੰਬਰ 'ਚ ਵਿੱਚ ਐਂਡ ਮੇਰੇ ਵਾਸਤੇ ਇਹ ਬਹੁਤ ਟਾਪਿਕ ਬਹੁਤ ਜ਼ਰੂਰੀ ਆ ਅਸੀਂ ਮੈਂ ਦਸਵੰਧ ਨੈਟਵਰਕ ਤੋਂ ਪਹਿਲਾਂ ਮੈਂ ਕੋਰਪੋਰੇਟ ਘਰਾਣਿਆਂ 'ਚ ਕੰਮ ਕਰਦਾ ਸੀ ਅਸੀਂ ਕੋਰਪੋਰੇਸ਼ਨ 'ਚ ਇੱਕ ਡਾਈਵਰਸਿਟੀ ਦਾ ਟਾਪਿਕ ਬਹੁਤ ਚੱਲਦਾ ਡਾਈਵਰਸਿਟੀ ਅਤੇ ਇਨਕਲੂਜਨ ਕਿ ਅਸੀਂ ਅਮਰੀਕਾ ਦੇ ਵਿੱਚ ਡਿਫਰੈਂਟ ਰੇਸ ਡਿਫਰੈਂਟ ਕਲਾਸ ਡਿਫਰੈਂਟ ਵੋਇਸਿਸ ਕਿੱਦਾਂ ਲਿਆਈਏ ਇੱਕ ਰੂਮ 'ਤੇ ਇੱਕ ਕੰਪਨੀ ਦੇ ਵਿੱਚ ਕਿ ਅਤੇ ਉਹ ਸਾਰੇ ਮੰਨਦੇ ਆ ਜਿਹੜੀ ਸਾਰੀ ਹਿਊਮਨ ਸਾਈਕੋਲੋਜੀ ਆ ਆਰਗਨਾਈਜੇਸ਼ਨਲ ਸਾਈਕੋਲੋਜੀ ਆ ਉਹ 'ਚ ਮੰਨਿਆ ਜਾਂਦਾ ਕਿ ਜੇ ਅਸੀਂ ਡਾਈਵਰਸ ਓਪੀਨੀਅਨ ਵੱਖਰੇ ਵੱਖਰੇ ਗਰੁੱਪਾਂ ਦੇ ਪਰਸਪੈਕਟਿਵ ਲਿਆਈਏ ਉਹਦੇ ਨਾਲ ਉਹ ਜਿਹੜੀ ਕੰਪਨੀ ਹੈ ਜਿਹੜੀ ਆਰਗਨਾਈਜੇਸ਼ਨ ਆ ਉਹਦੇ ਵਾਸਤੇ ਬਿਹਤਰ ਹੈ ਐਂਡ ਇੱਦਾਂ ਵੀ ਅਸੀਂ ਇਹ ਲੈ ਕੇ ਇਹ ਮੂਵਮੈਂਟ ਲੈ ਕੇ ਇਕੋਨਮੀ ਨਾਲ ਲਈਏ ਇਹ ਜਿਹੜਾ ਤੁਸੀਂ ਟੌਪਿਕ ਪੁੱਛਿਆ ਵੂਮਨ ਵਾਸਤੇ ਤੁਸੀਂ ਜਿਹੜਾ ਵੀ ਕੋਈ ਸਕਸੈਸਫੁਲ ਤੁਸੀਂ ਨੇਸ਼ਨ ਦੇਖ ਲਓ ਜਿਹੜੇ ਵੀ ਜਾਂ ਵੈਸਟਰਨ ਨੇਸ਼ਨ ਆ ਈਸਟਰਨ ਨੇਸ਼ਨ ਆ ਜਿੱਥੇ ਵੀ ਗਰੋਥ ਹੋ ਰਹੀ ਆ ਜਿਹੜੀਆਂ ਆਪਣੀਆਂ ਔਰਤਾਂ ਦੀ ਲੋੜ ਹੈ ਸਾਨੂੰ ਆਪਣੀ ਇਕੋਨਮੀ ਦੀ ਉਹਨਾਂ ਦੀ ਓਪਰਚੁਨਿਟੀ ਕ੍ਰੀਏਟ ਕਰਨ ਵਾਸਤੇ ਮੈਨੂੰ ਇਹ ਥੋੜ੍ਹੀ ਜਿਹੀ ਗਮ ਦੀ ਗੱਲ ਸੈਡ ਲੱਗਦੀ ਗੱਲ ਕਿ ਅਸੀਂ ਸਾਡੀ ਇੰਡੀਆ 'ਚ ਜਦੋਂ ਅਸੀਂ ਦੇਖਦੇ ਹਾਂ ਉਹਨਾਂ ਵਾਸਤੇ ਜਿਹੜਾ ਰੋਲ ਹੈ ਓਪਰਚੁਨਿਟੀ ਹੈ ਇਕੋਨਮੀ ਦੇ ਵਿੱਚ ਉਹ ਬਣਾਈ ਨਹੀਂ ਜਾ ਰਹੀ ਅਤੇ ਜੇ ਅਸੀਂ ਅੱਗੇ ਵਧਣਾ ਨਾ ਸਿਰਫ ਔਰਤਾਂ ਦਾ ਧੀਵੀਆਂ ਦੀ ਇਸ ਪਰਸਪੈਕਟਿਵ ਦੀ ਲੋੜ ਹੈ ਉਹਨਾਂ ਦੀ ਲੇਬਰ ਦੀ ਲੋੜ ਹੈ ਵਰਕ ਦੀ ਲੋੜ ਹੈ ਥਿੰਕਿੰਗ ਦੀ ਲੋੜ ਹੈ ਸਾਨੂੰ ਵੱਖ-ਵੱਖ ਜਿਹੜੇ ਅਸੀਂ ਕਾਸਟ ਬਣਾਇਆ ਇੰਡੀਆ 'ਚ ਜਾਂ ਰਿਲੀਜਨ ਦੀ ਡਿਫਰੈਂਸ ਹੋ ਰਹੀ ਹੈ ਇਹ ਬਹੁਤ ਜ਼ਰੂਰੀ ਹੈ ਕਿ ਜੇ ਇੰਡੀਆ ਨੇ ਅੱਗੇ ਵਧਣਾ ਅਸੀਂ ਅੱਗੇ ਨੈਕਸਟ ਸਟੈਪ ਲੈਣਾ ਇਸ ਇਕੋਨਮੀ ਦੇ ਵਿੱਚ ਕਿ ਅਸੀਂ ਸਾਰਿਆਂ ਨੂੰ ਰਲ ਮਿਲ ਕੇ ਇਕੱਠੇ ਕਲੈਕਟਿਵਲੀ ਡਾਈਵਰਸਲੀ ਅਸੀਂ ਸਾਰੇ ਇਕੱਠੇ ਕੰਮ ਕਰੀਏ and this is not just a question about women I know ਕਿ ਅਸੀਂ ਬੇਰੁਜ਼ਗਾਰੀ ਦੀ ਵੀ ਗੱਲ ਕਰ ਰਹੇ ਸੀ we talked a little bit about brain drain ਜਦੋਂ ਅਸੀਂ ਇਹੋ ਜਿਹੀ ਅੰਡਰ ਰੈਪਰੈਜ਼ੈਂਟਡ ਕਮਿਊਨਿਟੀਜ਼ ਦੀ ਗੱਲ ਕਰਦੇ ਹਾਂ ਜਾਂ ਮਾਈਨੋਰਿਟੀ ਤੁਸੀਂ ਕਹਿ ਲਓ ਰਾਈਟ ਇਹਨਾਂ ਲਈ it's not just that ਤੁਸੀਂ roads ਬਣਾ ਰਹੇ ਹੋ schools ਬਣਾ ਰਹੇ ਹੋ health care provide ਕਰ ਰਹੇ ਹੋ ਰਹਿਣ ਸਹਿਣ ਦੀ proper accommodations ਦੇ ਰਹੇ ਹੋ right there is a degree of ਲੋਕਾਂ ਨੂੰ ਆਪਣੀ ਜੋ ਗਵਰਨਮੈਂਟ ਹੈਗੀ ਉਹਦੇ ਉੱਤੇ ਭਰੋਸਾ ਹੋਏ ਰਾਈਟ ਕਿ ਇਹ ਸਰਕਾਰ ਸਾਡੇ ਲਈ ਸਾਡਾ ਖਿਆਲ ਰੱਖ ਸਕਦੀ ਹੈ ਸਾਨੂੰ ਸਪੋਰਟ ਕਰ ਸਕਦੀ ਹੈ we're not talking the extreme example of a welfare state right ਜਿੱਦਾਂ UK ਨੂੰ ਮੰਨਿਆ ਜਾਂਦਾ ਹੈ but something in the middle India ਆਪਣੇ ਆਪ ਨੂੰ democracy ਕਹਿਲਵਾਉਂਦਾ ਹੈ then there is a degree ਕਿ ਆਪਣੇ citizens ਨੂੰ ਉਹ ਇੱਕ level ਦੀ protections provide ਕਰੇ right whether it's women or other minority groups
ਕਿੱਥੇ ਤੁਹਾਨੂੰ ਲੱਗਦਾ ਹੈ ਕਿ ਇਹ ਓਵਰਆਲ ਪ੍ਰੋਟੈਕਸ਼ਨਸ ਦੇ ਵਿੱਚ ਕਮੀਆਂ ਹੈਗੀਆਂ ਵਾਂਸ ਅਗੇਨ ਅਗਰ ਲੋਕੀ ਵਰਕਫੋਰਸ ਦੇ ਵਿੱਚ ਇਨਵੋਲਵ ਹੁੰਦੇ ਹੈ ਔਰ ਈਵਨ ਇਫ ਵੀ ਲੁੱਕ ਟੂ ਦ ਫਿਊਚਰ ਕਿ ਇੰਡੀਆ ਇੱਕ ਹੱਬ ਬਣਦਾ ਹੈ ਜਿੱਥੇ ਲੋਕੀ ਆ ਕੇ ਆਪਦੀ ਕੰਪਨੀਜ਼ ਆਪਦੀ ਇਨਵੈਸਟਮੈਂਟ ਪਾਉਂਦੇ ਹੈ ਰਾਈਟ what needs to change in terms of the overall population's image of the government right ਇਸ ਵੇਲੇ ਭਾਵੇਂ ਤੁਸੀਂ ਕਰਪਸ਼ਨ ਲੈ ਲਓ ਭਾਵੇਂ ਤੁਸੀਂ politicians you know how they shift their allegiances and their parties and all these things ਸਰਕਾਰ ਦੇ ਵਿੱਚ ਇੰਡੀਆ ਦੀ overall society ਦੀ population ਦੀ ਕਿੰਨੀ ਤੁਸੀਂ ਕਹਿ ਲਓ trust ਹੈਗਾ ਸਰਕਾਰ ਦੇ ਵਿੱਚ and how does that impact the country's ability to grow? Absolutely. I think a lot of people much smarter than me ਜਿਹੜੇ ਕਾਫੀ ਲੋਕ ਮੇਰੇ ਨਾਲ ਤੋਂ ਵੀ ਜ਼ਿਆਦਾ ਪੜ੍ਹੇ ਆ ਜਿਹੜੇ ਐਕਸਪੀਰੀਅੰਸ ਨੇ ਉਹਨਾਂ ਨੇ ਕਿਹਾ ਕਿ ਅਸੀਂ ਕੰਟਰੀ ਦੀ ਜਜਮੈਂਟ ਤਾਂ ਕਰ ਸਕਦੇ ਹਾਂ ਜਿੱਦਾਂ ਅਸੀਂ ਉਹ ਜਿਹੜੇ ਲੋਕੀ ਆ ਜਿਹੜੇ ਡਿਸਇਨਫਰੈਂਚਾਈਜ਼ ਆ ਜਿਹੜੇ ਮਾਈਨੋਰਿਟੀ ਆ ਉਹਨਾਂ ਨੂੰ ਅਸੀਂ ਕਿੱਦਾਂ ਟਰੀਟ ਕਰੀਦਾ ਹੈ ਨਾ ਐਂਡ ਸੋ ਮੈਂ ਇੱਕ ਗੱਲ ਵੀ ਪੜ੍ਹੀ ਸੀ ਇੰਡੀਆ ਬਾਰੇ ਮੈਨੂੰ ਯਾਦ ਆਉਂਦੀ ਹੈ ਕਿ ਇੰਡੀਆ ਇੱਦਾਂ ਦੀ ਜਗ੍ਹਾ ਇੱਦਾਂ ਦੀ ਕੰਟਰੀ ਅਸੀਂ ਕਾਫੀ ਫਿਊਚਰ 'ਚ ਵੀ ਹਾਂ ਕਿਉਂਕਿ ਟੈਕਨੋਲੋਜੀ ਅਤੇ ਐਡਵਾਂਸਮੈਂਟ ਕਿੰਨੇ ਹੈਗੇ ਆ ਇੰਡੀਆ ਲੀਡਰ ਹੈ ਟੈਕਨੋਲੋਜੀ ਵਰਲਡ 'ਚ ਅਤੇ ਅਸੀਂ ਮੂਮੈਂਟ 'ਚ ਪ੍ਰੈਜ਼ੈਂਟ ਵੀ ਹਾਂ ਜਿੱਦਾਂ ਆਬਾਦੀ ਦੀ ਗੱਲ ਕਰਦੇ ਹਾਂ ਅਤੇ ਇਕੋਨਮੀ ਦੀ ਗੱਲ ਕਰਦੇ ਹਾਂ ਬਟ ਇੱਦਾਂ ਕਈ ਵਾਰੀ ਫੀਲ ਕਰਦਾ ਕਿ ਅਸੀਂ ਕਿੰਨੇ ਸੈਂਚੁਰੀ ਪਿੱਛੇ ਵੀ ਹਾਂ ਸਾਡੇ ਕਲਚਰ ਸਾਡੇ ਨੋਰਮ ਸਾਡੇ ਵੈਲਿਊ ਹੈ ਨਾ ਸੋ ਸਾਰੇ ਅਸੀਂ ਚਾਹੁੰਦੇ ਹਾਂ ਕਿ ਆਪਣੀਆਂ ਕਮਿਊਨਿਟੀਆਂ ਅਸੀਂ ਪੰਜਾਬ ਤੋਂ ਹਾਂ ਆਪਣੀ ਪੰਜਾਬੀ ਕਮਿਊਨਿਟੀ ਆਪਣੀ ਇੰਡੀਆ ਕਮਿਊਨਿਟੀ ਅੱਗੇ ਵਧੇ ਬਟ ਅਸੀਂ ਇਹ ਨਹੀਂ ਕਰ ਸਕਦੇ ਜਿੰਨੇ ਚਿਰ ਅਸੀਂ ਇਨਵੈਸਟ ਨਹੀਂ ਕਰਦੇ ਜਿਹੜੀ ਸਾਡੀ ਮੈਂਬਰ ਹੈ ਜਿਹੜੇ ਸਾਡੀ ਸੰਗਤ ਦੇ ਮੈਂਬਰ ਨੇ ਇੰਡੀਆ ਦੇ ਵਿੱਚ ਜਿਨ੍ਹਾਂ ਨੂੰ ਲੋੜ ਹੈਗੀ ਆ ਸੋ ਅਸੀਂ ਤਾਂ ਜੇ ਤੁਸੀਂ ਸੰਸਥਾ ਦੇਖਦੇ ਆ ਤੁਸੀਂ ਜਾ ਕੇ ਸਰਚ ਕਰਦੇ ਹੋ ਕਿੰਨੀਆਂ ਨਾਨ ਪ੍ਰੋਫਿਟਾਂ ਇੰਡੀਆ 'ਚ ਹੈਗੀਆਂ ਇਹ ਕਾਫੀ ਨਾਨ ਪ੍ਰੋਫਿਟ ਆ ਗਈਆਂ ਕਿ ਨਾਨ ਪ੍ਰੋਫਿਟ ਨੂੰ ਮੈਨੇਜ ਕਰਨ ਵਾਸਤੇ ਕਿ ਕਿਹੜੀ ਵਧੀਆ ਕਿਹੜੀ ਨਹੀਂ ਉਹ ਵੀ ਸ਼ੁਰੂ ਹੋ ਗਈਆਂ ਇੰਡੀਆ ਦੇ ਵਿੱਚ ਐਂਡ ਸੰਸਥਾ ਕਾਤੋਂ ਕੋਈ ਵੀ ਕਮਿਊਨਿਟੀ ਸ਼ੁਰੂ ਕਰਦੀ ਆ ਹੈ ਨਾ ਅਸੀਂ ਦਸਵੰਧ ਨੈਟਵਰਕ ਕਾਤੋਂ ਸ਼ੁਰੂ ਕੀਤਾ ਸੀ ਜਿਹੜੇ ਸਾਰੇ ਇੰਡੀਆ ਪੰਜਾਬ 'ਚ ਸਾਡੇ ਨਾਲ ਜੁੜਿਆ ਹੋਇਆ ਉਹ ਸੇਵਾ ਜਿਹੜੇ ਪੰਜਾਬ 'ਚ ਕਰ ਰਿਹਾ ਉਹ ਕਾਤੋਂ ਹੈ ਕਿਉਂਕਿ ਇੱਕ ਨੀਡ ਹੈ ਜਿਹੜੀ ਇੱਕ ਲੋੜ ਹੈ ਉਹ ਮੈਟ ਨਹੀਂ ਹੋ ਰਹੀ ਉਹਦੀ ਸੋ ਇਸ ਕਰਕੇ ਆਈ ਥਿੰਕ ਸਰਕਾਰ ਨੂੰ ਅਸੀਂ ਜਦੋਂ ਇਕਾਨਮੀ ਅਤੇ ਆਬਾਦੀ ਦੀ ਗੱਲ ਕਰਦੇ ਹਾਂ ਨਾਲੋਂ ਨਾਲ ਸੋਚਣਾ ਪੈਣਾ ਕਿ ਸਾਡੀ ਕਮਿਊਨਿਟੀਆਂ ਦੀ ਲੋੜ ਕੀ ਆ ਸਾਡੇ ਫਾਰਮਰਸ ਨੂੰ ਕੀ ਲੋੜ ਆ ਸਾਡੇ ਬੱਚਿਆਂ ਨੂੰ ਕੀ ਲੋੜ ਆ ਅਤੇ ਅਸੀਂ ਗਵਰਨਮੈਂਟ ਸਰਕਾਰ ਉਹਨਾਂ ਨੂੰ ਕਿੱਦਾਂ ਸਪੋਰਟ ਕਰ ਸਕਦੇ ਹਾਂ ਅਤੇ ਮੈਂ ਚਾਹੁੰਦਾ ਕਿ ਇੱਕ ਦਿਨ ਕਿ ਇੰਨੀਆਂ ਸੰਸਥਾ ਦੀ ਲੋੜ ਨਾ ਪਏ ਕਿਉਂਕਿ ਸਾਰੀਆਂ ਰਿਸੋਰਸ ਸਪੋਰਟ ਮਿਲੇ ਪਰ ਫਿਲਹਾਲ ਅਸੀਂ ਇੱਥੇ ਹੈਗੇ ਹਾਂ ਸਾਡੇ ਪਾਰਟਨਰ ਹੈਗੇ ਆ ਸੇਵਾ ਕਰਨ ਆਈ ਮੀਨ ਆਈ ਥਿੰਕ ਇਹ ਜੋ ਚੀਜ਼ ਤੁਸੀਂ ਕਹੀ ਹੈ ਕਿ ਕਿਸ ਤਰ੍ਹਾਂ ਇਸ ਵੇਲੇ ਇੰਡੀਆ ਦੀ ਜੋ ਗਰੋਥ ਹੈਗੀ ਜਾਂ ਸਕਸੈਸ ਹੈ ਜਾਂ ਜੋ ਸਭ ਤੋਂ ਵੱਡਾ ਏਰੀਆ ਇਹਦੀ ਵੱਧਦੀ ਹੋਈ ਪਾਪੂਲੇਸ਼ਨ ਨੂੰ ਸਪੋਰਟ ਕਰ ਰਿਹਾ ਹੈ ਉਹ ਗਵਰਨਮੈਂਟਲ ਨਹੀਂ ਹੈਗਾ ਬਟ ਉਹ ਸੋਸ਼ਲ ਹੈਗਾ ਕਿ ਲੋਕੀ ਜਿਨ੍ਹਾਂ ਨੂੰ ਕੋਈ ਲਗਾਵ ਹੈ ਕੋਈ ਪਿਆਰ ਹੈ ਕੋਈ ਦਰਦ ਹੈਗਾ ਆਪ ਦੇ ਪਿਛੋਕੜ ਲਈ ਉਹ ਜਾ ਕੇ ਪੈਸੇ ਪਾ ਰਹੇ ਉਹ ਸਪੋਰਟ ਕਰ ਰਹੇ ਨਾ ਕਿ ਸਰਕਾਰ ਇੰਨੀ ਮਜ਼ਬੂਤ ਹੈ ਕਿ ਉਹ ਆਪ ਦੇ ਲੋਕਾਂ ਨੂੰ ਸਪੋਰਟ ਕਰ ਸਕੇ inequality is another big reason for all of this ਇਹਦੇ ਬਾਰੇ ਹੋਰ ਜਾਣਕਾਰੀ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਨੂੰ ਸਵਾਗਤ ਤੁਸੀਂ ਜ਼ਰੂਰ ਉਹ ਖਬਰ ਸੁਣ ਲਈ ਹੋਣੀ ਕਿ ਕਿਸ ਤਰ੍ਹਾਂ ਇੰਡੀਆ ਇਸ ਹਫਤੇ ਦੁਨੀਆ ਦਾ ਸਭ ਤੋਂ ਪੋਪੂਲੇਟਡ ਮੁਲਕ ਬਣ ਚੁੱਕਿਆ ਹੈ 1 billion people have been added in India alone ਪਿਛਲੇ 70 ਸਾਲਾਂ ਦੇ ਵਿੱਚ ਮੈਸਿਵ ਗਰੋਥ ਬਟ ਇਹ ਗਰੋਥ ਐਕਨੋਮਿਕ ਤੌਰ 'ਤੇ ਅਤੇ ਗਲੋਬਲ ਸੁਪਰ ਪਾਵਰ ਦੇ ਜੋ ਐਂਬੀਸ਼ਨਸ ਹੈਗੇ ਇੰਡੀਆ ਦੇ ਇਸ ਚੀਜ਼ ਦੇ ਵਿੱਚ ਕਿਸ ਤਰ੍ਹਾਂ ਫੈਕਟਰ ਹੁੰਦੀ ਹੈ ਥੋੜ੍ਹੀ ਜਿਹੀ ਇਹਨੂੰ ਲੈ ਕੇ ਅਸੀਂ ਇੱਕ ਨਾਨ ਪ੍ਰੋਫਿਟ ਐਂਗਲ ਅੱਜ ਡਿਸਕਸ ਕਰ ਰਹੇ ਹਾਂ ਕਿੱਥੇ ਹਲੇ ਵੀ ਲੋੜ ਹੈ ਜਿੱਥੇ ਸਰਕਾਰ ਨਹੀਂ ਆਪ ਦਾ ਰੋਲ ਨਿਭਾ ਪਾ ਰਹੀ ਕਿਸ ਤਰ੍ਹਾਂ ਜਦੋਂ ਅਸੀਂ ਇਸ ਗਰੋਥ ਨੂੰ ਵੇਖਦੇ ਹਾਂ ਹਲੇ ਵੀ ਕਿੰਨੀ ਐਫਰਟਸ ਬਾਕੀਆਂ ਹਨ ਮਨਦੀਪ ਸਿੰਘ ਸਾਡੇ ਨਾਲ ਜੁੜੇ ਹਨ ਮਨਦੀਪ you know we talked about a lot of these things I think ਇਸ ਸਟੋਰੀ ਦੇ ਵਿੱਚ ਇੱਕ ਤਾਂ ਜੋ ਔਰਤਾਂ ਦਾ ਐਂਗਲ ਹੈ ਕਿ ਕਿਸ ਤਰ੍ਹਾਂ ਅਗਰ ਇੰਡੀਆ ਇੱਕ ਪੋਪੂਲੇਟਡ ਸਕਸੈਸਫੁਲ ਇਕਨੋਮਿਕ ਪਾਵਰ ਹਾਊਸ ਬਣਨਾ ਚਾਹੁੰਦਾ ਹੈ ਜੋ ਔਰਤਾਂ ਹੈਗੀਆਂ ਇਸ ਮੁਲਕ ਦੀ ਉਹਨਾਂ ਨੂੰ ਸ਼ਾਮਿਲ ਕਰਨਾ ਪੈਣਾ ਹੈ ਦੀ ਅਦਰ ਬਿਗ ਥਿੰਗ ਦੈਟ ਕਮਸ ਅਪ ਇਜ਼ ਬੇਰੁਜ਼ਗਾਰੀ ਜੋ ਸਾਨੂੰ ਪਤਾ ਹੈ ਪੰਜਾਬ ਦੇ ਵਿੱਚ ਅਸੀਂ ਕਲੋਜ਼ਲੀ ਜਾਣਦੇ ਹਾਂ ਬਟ ਇਹ ਸਿਰਫ ਪੰਜਾਬ ਦਾ ਮਸਲਾ ਨਹੀਂ ਹੈ ਓਵਰਆਲ ਇੰਡੀਆ ਦਾ ਮਸਲਾ ਇਨਫੈਕਟ ਇੰਡੀਆ ਨੀਡਸ ਟੂ ਅਗਰ ਅਸੀਂ ਨੰਬਰਸ ਨੂੰ ਵੇਖੀਏ ਪ੍ਰੋਡਿਊਸ 90 ਮਿਲੀਅਨ ਨਿਊ jobs 90 ਮਿਲੀਅਨ ਨਵੀਂ ਨੌਕਰੀਆਂ 2030 ਤੋਂ ਪਹਿਲੇ ਅਗਰ ਇਹ current employment numbers steady ਰੱਖਣਾ ਚਾਹੁੰਦੇ 90 million jobs is a big deal a big task but ਇਸ
इन सारे नंबर्स ਨੂੰ ਇੱਕ ਪਾਸੇ ਰੱਖ ਕੇ ਰਾਈਟ ਅ ਬਿਗ ਥਿੰਗ ਹੀਅਰ ਇਨ ਦ ਯੂਨਾਈਟਿਡ ਸਟੇਟਸ ਜੋ ਬਾਰ-ਬਾਰ ਅਸੀਂ ਡਿਸਕਸ ਕਰਦੇ ਹਾਂ ਇਜ਼ ਇਨਇਕੁਆਲਿਟੀ ਕਿ ਅਗਰ ਜੋ ਵੈਲਥ ਹੈਗੀ ਜਾਂ ਰਿਸੋਰਸਿਸ ਹਨ ਇਸ ਇਕੋਨਮੀ ਦੇ ਕਿਸੇ ਵੀ ਇਕੋਨਮੀ ਦੇ ਅਗਰ ਉਹ ਸਭ ਤੋਂ ਜ਼ਿਆਦਾ ਇੱਕ ਛੋਟੀ ਗਰੁੱਪ ਦੇ ਵਿੱਚ concentrated ਹਨ ਤੇ ਬਾਕੀ ਸਾਰਿਆਂ ਦੇ ਵਿੱਚ ਨਹੀਂ distributed ਹਨ you cannot be a sustainable successful economy right Bernie Sanders makes this case every single time he gets on a podium, right? Is ਵੇਲੇ India ਦੀ ਜੋ middle class ਹੈਗੀ, it is growing. And ਇਹ ਵੀ statistic economic experts ਨੂੰ ਪਤਾ ਹੈ ਕਿ ਇੱਕ ਮੁਲਕ ਦੀ ਤੁਸੀਂ economic power ਉਹਨਾਂ ਦੀ middle class ਤੋਂ ਵੀ judge ਕਰ ਸਕਦੇ ਹੋ, right? So I guess in closing, let's talk a little bit about inequality. One of the things that I'm sure ਤੁਸੀਂ ਬਹੁਤ encounter ਕਰਦੇ ਹੋ in your role at the Daswant Network, leading this organization. Inequality ਦੇ ਵਿੱਚ ਕਿੱਥੇ ਹਲੇ, where are the gaps in terms of where inequality exists and ਕਿਸ ਤਰ੍ਹਾਂ ਤੁਹਾਨੂੰ ਲੱਗਦਾ ਹੈ since you have experience here in America as well as working with the organizations in India ਕਿਸ ਤਰ੍ਹਾਂ ਉਹ improvement ਹੋ ਸਕਦੀ ਹੈ ਤਾਂ ਕਿ inequality ਇੰਨੀ ਜ਼ਿਆਦਾ ਨਾ ਹੋਏ ਜਿਸ ਤਰ੍ਹਾਂ ਤੁਸੀਂ ਵੀ ਕਹਿ ਰਹੇ ਸੀ ਕਿ ਕਈ areas ਇੰਡੀਆ ਦੇ ਵਿੱਚ ਤੁਸੀਂ ਗੁੜਗਾਉਂ ਚੱਲ ਜਾਓ ਇਹੋ ਜਿਹੇ ਬਹੁਤ rich areas ਚੱਲ ਜਾਓ ਲੱਗਦਾ ਕਿ ਤੁਸੀਂ ਕਿਸੇ ਯੂਰਪੀਅਨ ਜਾਂ ਅਮਰੀਕਨ ਸ਼ਹਿਰ 'ਚ ਬੈਠੇ ਹੋ and then ਤੁਸੀਂ ਪਿੰਡ ਵਿੱਚ ਜਾਓ ਉੱਥੇ ਉਹਨਾਂ ਨੂੰ ਇੰਟਰਨੈਟ ਦਾ ਆਈ ਵੀ ਨਹੀਂ ਪਤਾ ਰਾਈਟ ਸੋ ਟੈਲ ਮੀ ਅਬਾਊਟ ਦ ਇਨਇਕੁਆਲਿਟੀ ਬਿਲਕੁਲ ਜਿਹੜੇ ਵੀ ਸਾਡੇ ਨਾਲ ਜੁੜੇ ਆ ਜੇ ਇਨਇਕੁਆਲਿਟੀ ਬਾਰੇ ਪੜ੍ਹਨਾ ਚਾਹੁੰਦੇ ਆ ਜੀਨੀ ਕੋਐਫੀਸ਼ੀਐਂਟ ਉਹਨੂੰ ਕਿਹਾ ਜਾਂਦਾ ਜਿਹੜਾ ਯੂਐਨ ਨੇ ਵਰਲਡ ਬੈਂਕ ਨੇ ਮੈਟ੍ਰਿਕ ਕ੍ਰੀਏਟ ਕੀਤਾ ਕਿ ਅਸੀਂ ਮੈਜਰ ਕਰ ਸਕਦੇ ਹਾਂ ਕਿ ਇੱਕ ਨੇਸ਼ਨ ਕਿੱਦਾਂ ਇਨਇਕੁਆਲਿਟੀ ਕਿੰਨਾ ਅਨਈਕੁਅਲ ਹੈ ਨਾ ਤੁਹਾਡੇ ਗੈਪ ਤੁਹਾਡੇ ਮਿਡਲ ਕਲਾਸ ਤੋਂ ਅਤੇ ਜਿਹੜੀ ਲੋਅਰ ਕਲਾਸ ਜਿਹੜੀ ਕਲਾਸ 'ਚ ਮੰਨਿਆ ਜਾਂਦਾ ਉਹ ਕੀ ਡਿਫਰੈਂਸ ਆ ਇੰਡੀਆ ਦੇ ਵਿੱਚ ਜੇ ਅਸੀਂ ਗੱਲ ਕਰਦੇ ਹਾਂ ਕਾਫੀ ਏਰੀਆ ਨੇ ਜਿੱਥੇ ਅਸੀਂ ਇਨਇਕੁਆਲਿਟੀ ਬਾਰੇ ਗੱਲ ਕਰ ਸਕਦੇ ਹਾਂ ਪਰ ਇੱਕ ਗੱਲ ਜਿਹੜੀ ਮਨ 'ਚ ਆਉਂਦੀ ਆ ਇਹ ਜੌਬ ਇਨਇਕੁਆਲਿਟੀ ਕਰਦੇ ਹਾਂ ਅਸੀਂ ਕਾਫੀ ਆਰਗੇਨਾਈਜੇਸ਼ਨਸ ਨੇ ਸੰਸਥਾ ਨੇ ਸਰਕਾਰ ਨੇ ਅਸੀਂ ਐਜੂਕੇਸ਼ਨ ਸਾਊਥ ਏਸ਼ੀਅਨ ਕਲਚਰ 'ਚ ਅਸੀਂ ਕਾਫੀ ਇੰਡੀਅਨ ਕਲਚਰ 'ਚ ਪੁਸ਼ ਕਰਦੇ ਹਾਂ ਬੱਚਿਆਂ ਨੂੰ ਪੜ੍ਹਾਈ ਹੈ ਨਾ ਸੋ ਬਟ ਇੰਡੀਆ 'ਚ ਜਦੋਂ ਤੁਸੀਂ ਦੇਖੋ ਪੜ੍ਹਾਈ ਤੋਂ ਬਾਅਦ ਕੀ ਹੋ ਰਿਹਾ ਉਹ ਵੀ ਬਹੁਤ ਜ਼ਰੂਰੀ ਹੈ ਜੇ ਅਸੀਂ ਇਕੋਨਮੀ ਦੀ ਗੱਲ ਕਰਦੇ ਹਾਂ ਉਹ ਇਕੋਨਮੀ ਨੂੰ ਅਸੀਂ ਕਿੱਦਾਂ ਵਧਾਉਣਾ ਇੱਕ ਕੀ ਪੁਆਇੰਟ ਆ ਜਿੱਦਾਂ ਅਸੀਂ ਦੇਖੋ ਕਾਫੀ ਜਿੱਦਾਂ ਪ੍ਰੋਗਰਾਮ ਹੈਗੇ ਨੇ ਐਜੂਕੇਸ਼ਨ ਹੈਗੇ ਯੂਨੀਵਰਸਿਟੀ ਹੈਗੀਆਂ ਕਾਫੀ ਮੇਰੇ ਫੈਮਿਲੀ ਦੇ ਵਿੱਚ ਵੀ ਉਹਨਾਂ ਨੇ ਮੇਰੀਆਂ ਭੈਣਾਂ ਨੇ ਉਹਨਾਂ ਨੇ ਮਾਸਟਰਸ ਵੀ ਕੀਤੀਆਂ ਹੈ ਨਾ ਬਟ ਜਦੋਂ ਤੁਸੀਂ ਦੇਖੋ ਲੱਖਾਂ ਹਿਸਾਬ ਨਾਲ ਅਸੀਂ ਬੱਚੇ ਪੜ੍ਹਾ ਰਹੇ ਹਾਂ ਇੰਡੀਆ ਦੇ ਵਿੱਚ ਪਰ ਜੇ ਤੁਸੀਂ ਜੌਬ ਦੇਖਦੇ ਹੋ ਸਿਵਲ ਸਰਵਿਸ ਦੇ ਵਿੱਚ 10% 5% 3% ਈਵਨ ਲੈਸ ਓਪਰਚੁਨਿਟੀ ਆ ਜੇ ਅਸੀਂ ਦੇਖਦੇ ਹਾਂ ਰੇਸ਼ੀਓ ਵਾਈਜ਼ ਕਿ ਕਿੰਨੇ ਪੜ੍ਹ ਰਹੇ ਆ ਅਤੇ ਕਿੰਨੇ ਜੌਬਸ ਹੈਗੇ ਆ ਸੋ ਆਈ ਥਿੰਕ ਜੇ ਅਸੀਂ ਇਨਇਕੁਆਲਿਟੀ ਦੀ ਗੱਲ ਕਰਦੇ ਹਾਂ ਐਕਸੈਸ ਟੂ ਓਪਰਚੁਨਿਟੀ ਜਿਹੜੇ 90 ਮਿਲੀਅਨ ਜੌਬਸ ਦੀ ਤੁਸੀਂ ਗੱਲ ਕੀਤੀ ਸੀ ਇੰਡੀਆ ਦੀ ਜੇ ਇੰਡੀਆ ਨੇ ਸੈਂਟਰ ਬਣਨਾ ਹੈ ਜਿੱਦਾਂ ਅਸੀਂ ਚੀਨ ਦੇ ਨਾਲ ਕੰਪੇਅਰ ਕਰਦੇ ਹਾਂ ਜੇ ਅਸੀਂ ਇਸ ਲੈਵਲ ਦੀ ਗਰੋਥ ਲੈਣੀ ਹੈ ਇਹ ਬਹੁਤ ਜ਼ਰੂਰੀ ਕੁਐਸਚਨ ਹੈ ਕਿ ਅਸੀਂ ਇਨਇਕੁਆਲਿਟੀ ਕਿੱਦਾਂ ਸੋਲਵ ਕਰੀਏ ਇਹ ਜਿਹੜਾ ਮਿਸਮੈਚ ਜਿੱਦਾਂ ਕਹੀਦਾ ਉਹ ਕਿੱਦਾਂ ਇਕੱਠਾ ਕਰਨਾ ਹੈ ਸੋ ਇਹ ਇੱਕ ਪੁਆਇੰਟ ਆ ਦੂਜਾ ਪੁਆਇੰਟ ਜਿੱਦਾਂ ਮੈਂ ਪਹਿਲਾਂ ਥੋੜ੍ਹੀ ਜਿਹੀ ਗੱਲ ਕੀਤੀ ਸੀ ਜਿਹੜੀਆਂ ਸੋਸ਼ਲ ਸਰਵਿਸਿਜ਼ ਹੁੰਦੀਆਂ ਜਿਹੜੀਆਂ ਆਪਣੀ ਅਸੀਂ ਟੇਕ ਕੇਅਰ ਕਰਦੇ ਹਾਂ ਇੱਕ ਸੰਸਥਾ ਸਾਡੇ ਨਾਲ ਜੁੜੀ ਆ ਪ੍ਰਭ ਆਸਰਾ ਕਾਫੀ ਸੇਵਾ ਉੱਥੇ ਕਰ ਰਹੇ ਆ ਅਤੇ ਬਹੁਤ ਨੇਕ ਫੈਮਿਲੀ ਬਹੁਤ ਜਿਹੜੇ ਸਾਰੇ ਸੇਵਾਦਾਰ ਉਹਨਾਂ ਨਾਲ ਜੁੜਿਆ ਉਹ ਇੱਕ ਐਲਡਰਲੀ ਸੈਂਟਰ ਬਣਾ ਰਹੇ ਆ ਕਿਉਂਕਿ ਕਾਫੀ ਆਪਣੇ ਕਲਚਰ ਦੇ ਵਿੱਚ ਜਿਹੜੇ ਆਪਣੇ ਬਜ਼ੁਰਗ ਨੇ ਉਹ ਆਪਣੀਆਂ ਫੈਮਲੀਆਂ ਨਾਲ ਰਹਿੰਦੇ ਆ ਅਸੀਂ ਥਰਡ ਮਲਟੀ ਜਨਰੇਸ਼ਨਲ ਫੈਮਿਲੀ ਕਿਹਾ ਜਾਂਦਾ ਅਤੇ ਬਟ ਕਲਚਰ ਵੀ ਚੇਂਜ ਹੋ ਰਿਹਾ ਵਰਲਡ ਵੀ ਚੇਂਜ ਹੋ ਰਿਹਾ ਅਤੇ ਕਈ ਵਾਰੀ ਜਿਹੜੇ ਸਾਡੇ ਬਜ਼ੁਰਗ ਉਹਨਾਂ ਕੋਲ ਨਹੀਂ ਸਪੋਰਟ ਮਿਲਦੀ ਘਰਾਂ ਨੂੰ ਉਹਨਾਂ ਕੋਲ ਕਿਧਰੇ ਜਾਣ ਦੀ ਜਗ੍ਹਾ ਨਹੀਂ ਹੁੰਦੀ ਹੈਗੀ ਐਂਡ ਸੋ ਉਹਨਾਂ ਨੇ ਇੱਕ ਸੈਂਟਰ ਬਣਾਉਣਾ ਜਿੱਥੇ ਬਜ਼ੁਰਗਾਂ ਦੀ ਅਸੀਂ ਸੇਵਾ ਕਰ ਸਕਦੇ ਹਾਂ ਬਟ ਇਹ ਇੱਕ ਐਗਜ਼ਾਮਪਲ ਆ ਇੱਦਾਂ ਦੀਆਂ ਜਿਹੜੀਆਂ ਸੋਸ਼ਲ ਸਰਵਿਸਿਜ਼ ਸਾਨੂੰ ਬਾਹਰਲੇ ਮੁਲਕਾਂ 'ਚ ਮਿਲਦੀਆਂ ਸਾਡੇ ਪੰਜਾਬ 'ਚ ਹਜੇ ਤੱਕ ਨਹੀਂ ਮਿਲਦੀਆਂ ਹੈ ਨਾ ਅਸੀਂ ਕਮਿਊਨਿਟੀ ਸੈਂਟਰ ਦੀ ਗੱਲ ਕਰਦੇ ਹਾਂ ਬਜ਼ੁਰਗਾਂ ਵਾਸਤੇ ਕਰਦੇ ਹਾਂ ਬੱਚਿਆਂ ਦੀ ਪੜ੍ਹਾਈ ਪ੍ਰੋਗਰਾਮ ਵਾਸਤੇ ਜੇ ਇੱਕ ਪਹਿਲਾਂ ਜੌਬ ਨਾ ਕ੍ਰੀਏਟ ਕਰਾਂਗੇ ਅਤੇ ਸਪੈਸ਼ਲ ਜਗ੍ਹਾ ਨਾ ਬਣਾਵਾਂਗੇ ਰਿਸੋਰਸਿਸ ਅਸ ਕਮਿਊਨਿਟੀ ਵਾਸਤੇ ਅਸੀਂ ਇਨਇਕੁਆਲਿਟੀ ਨਹੀਂ ਸੋਲਵ ਕਰ ਸਕਦੇ ਅਤੇ ਜੇ ਅਸੀਂ ਇਨਇਕੁਆਲਿਟੀ ਨਹੀਂ ਸੋਲਵ ਕਰ ਸਕਦੇ ਅਤੇ ਫਿਰ ਅਸੀਂ ਜਿਹੜੀ ਇਕੋਨਮੀ ਦੀ ਗੱਲ ਕਰਦੇ ਹਾਂ ਉਹ ਬਾਅਦ ਦੀਆਂ ਗੱਲਾਂ ਫਿਰ ਐਬਸੋਲੂਟਲੀ ਐਂਡ ਆਈ ਥਿੰਕ ਜੋ ਇਕਨੋਮਿਕ ਗਰੋਥ ਹੈਗੀ ਉਹ ਵੀ ਇਸ ਚੀਜ਼ ਦੇ ਨਾਲ ਬਹੁਤ ਕਲੋਜ਼ਲੀ ਜੁੜੀ ਹੋਈ ਹੈ ਕਿ ਤੁਹਾਡੀ ਪੋਪੂਲੇਸ਼ਨ ਕਿਸ ਤਰ੍ਹਾਂ ਡਿਫਰੈਂਟ ਰਿਸੋਰਸਿਸ ਨੂੰ ਐਕਸੈਸ ਕਰ ਪਾ ਰਹੀ ਹੈ ਉਹਨਾਂ ਦੇ ਵਿੱਚੋਂ ਜਿਸ ਤਰ੍ਹਾਂ ਤੁਸੀਂ ਕਿਹਾ ਅਸੀਂ ਤਾਂ ਸੋਚਦੇ ਹਾਂ ਐਜੂਕੇਸ਼ਨ ਇੱਕ ਬਹੁਤ ਵੱਡਾ ਰਿਸੋਰਸ ਹੈ
ਪਰ ਜੋ ਤੁਸੀਂ ਉਨ ਗਰੀਬ ਪਿੰਡਾਂ ਬਾਰੇ ਉਨ ਲੋਕਾਂ ਬਾਰੇ ਸੋਚੋ ਜਿਨ੍ਹਾਂ ਦੇ ਕੋਲ ਬੇਸਿਕ ਚੀਜ਼ਾਂ ਨਹੀਂ ਹੈਗੀਆਂ, ਖਾਣ ਪੀਣ ਦਾ ਇੰਤਜ਼ਾਮ, ਰਹਿਣ ਸਹਿਣ ਦਾ, ਕੱਪੜਿਆਂ ਦਾ, ਐਜੂਕੇਸ਼ਨ ਤਾਂ ਉਸ ਲਿਸਟ ਦੇ ਵਿੱਚ ਬਹੁਤ ਬਾਅਦ 'ਚ ਆਉਂਦੀ ਹੈ। ਐਂਡ ਵਨਸ ਅਗੇਨ ਇਟ ਬੈਗਸ ਦ ਕੁਐਸਚਨ ਕਿ ਅਗਰ ਅਸੀਂ ਉਸ ਇੰਡੀਆ ਦੇ ਨਾਲ ਇੰਨੇ ਵਾਕਿਫ ਹਨ ਜਿੱਥੇ ਬੇਸਿਕ ਨੀਡਸ, ਬੇਸਿਕ ਸਰਵਿਸਿਜ਼ ਨਹੀਂ ਪ੍ਰੋਵਾਈਡ ਹੋ ਰਹੀਆਂ, ਅਤੇ ਅਸੀਂ ਕਿਸ ਤਰ੍ਹਾਂ ਇਹ ਵੇਖ ਸਕਦੇ ਹਾਂ ਕਿ ਉਹੀ ਇੰਡੀਆ ਅੱਗੇ ਜਾ ਕੇ ਇੱਕ ਸੁਪਰ ਪਾਵਰ ਬਣੂਗਾ। ਭਾਵੇਂ ਜੋ ਵੀ ਤੁਸੀਂ ਕਹਿ ਲਓ ਜੋ ਵੀ ਸਟੈਟਿਸਟਿਕਸ ਇਸ ਵੇਲੇ ਪਾਏ ਜਾ ਰਹੇ ਇਸ ਗਰੋਥ, ਇਸ ਨਵੀਂ ਸਟੋਰੀ ਦੇ ਵਿੱਚ ਜੋ ਹਕੀਕਤ ਹੈਗੀ ਇੰਡੀਆ ਦੀ, ਤੁਸੀਂ ਕਹਿ ਲਓ ਖਾਮੀਆਂ ਹੈਗੀਆਂ, ਉਹਨਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਇਸ ਸਟੋਰੀ ਨੂੰ ਲੈ ਕੇ ਆਫਕੋਰਸ ਅਸੀਂ ਔਨਗੋਇੰਗ ਕਵਰੇਜ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਇਟਸ ਅ ਡਿਵੈਲਪਿੰਗ ਸਟੋਰੀ। ਇਹ ਵੀ ਕਿਹਾ ਜਾ ਰਿਹਾ ਕਿ ਪੂਰੀ ਦੁਨੀਆ ਦਾ ਗਲੋਬਲ ਆਰਡਰ ਸ਼ਿਫਟ ਹੋਣ ਵਾਲਾ ਹੈਗਾ ਇਸ ਪਾਪੂਲੇਸ਼ਨ ਦੇ ਇੱਕ ਦਰਜੇ ਦੇ ਨਾਲ ਜੋ ਕਿ ਹੁਣ ਇੰਡੀਆ ਦੇ ਕੰਧਿਆਂ 'ਤੇ ਪੈ ਗਿਆ। ਚਾਈਨਾ ਹੈਜ਼ ਅਫੀਸ਼ੀਅਲੀ ਬੀਨ ਡੀਮਡ ਦ ਸੈਕੰਡ ਮੋਸਟ ਪਾਪੂਲੇਟਡ ਕੰਟਰੀ ਇਨ ਦ ਵਰਲਡ। ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ, ਸਾਡੇ ਗੈਸਟ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@jusbroadcasting.com, aashmeeta@jusbroadcasting.com। ਐਂਡ ਵਨਸ ਅਗੇਨ ਮਨਦੀਪ, ਥੈਂਕ ਯੂ ਸੋ ਮਚ, ਤੁਸੀਂ ਸਾਡੇ ਸਟੂਡੀਓ ਪਹੁੰਚੇ। ਦਸਵੰਤ ਨੈਟਵਰਕ ਜੋ ਤੁਹਾਡੀ ਸੰਸਥਾ ਹੈਗੀ, ਜੋ ਹੋਰ ਸੰਸਥਾਵਾਂ ਦੇ ਨਾਲ ਲੋਕਾਂ ਨੂੰ ਜੋੜਦੀ ਹੈ, ਉਹਦੇ ਬਾਰੇ ਤੁਸੀਂ ਥੋੜ੍ਹੀ ਜਿਹੀ ਸਾਡੇ ਨਾਲ ਜਾਣਕਾਰੀ ਸ਼ੇਅਰ ਕੀਤੀ। ਆਈਡ ਲਵ ਫॉर ਯੂ ਟੂ ਟੈਲ ਆਰ ਵਿਊਅਰਸ ਜਾਣ ਤੋਂ ਪਹਿਲੇ ਕਿਸ ਤਰ੍ਹਾਂ ਕਰੋ ਹੋਰ ਇਸ ਸੰਸਥਾ ਬਾਰੇ ਜਾਣਕਾਰੀ ਪਾਉਣਾ ਚਾਹੁੰਦੇ, ਜੁੜਨਾ ਚਾਹੁੰਦੇ, ਸਪੋਰਟ ਕਰਨਾ ਚਾਹੁੰਦੇ ਹੈ, what they need to know। ਬਿਲਕੁਲ, ਜੇ ਤੁਸੀਂ ਜਿਹੜੀ ਵੀ ਮੈਂ ਸੰਸਥਾ ਦਾ ਨਾਮ ਲਿੱਤਾ ਜਾਂ ਹੋਰ ਸੰਸਥਾ ਬਾਰੇ ਸਿੱਖਣਾ ਚਾਹੁੰਦੇ ਹੋ, ਤੁਸੀਂ ਪਲੀਜ਼ ਸਾਡੀ ਵੈਬਸਾਈਟ 'ਤੇ ਜਾਓ dvnetwork.org। ਕੋਈ ਵੀ ਸਵਾਲ ਹੋ ਗਿਆ ਸਾਨੂੰ ਵੈਬਸਾਈਟ 'ਤੇ ਤੁਸੀਂ ਜ਼ਰੂਰ ਭੇਜੋ। ਅਤੇ ਜਿੱਦਾਂ ਸਾਨੂੰ ਗੁਰੂ ਸਾਹਿਬਾਂ ਨੇ ਦਸਵੰਧ ਬਾਰੇ ਸਿਖਾਇਆ, ਬਹੁਤ ਲੋੜ ਹੈ ਸਾਡੀ ਕਮਿਊਨਿਟੀ 'ਚ, ਅਤੇ ਬਹੁਤ ਮਿਹਰਬਾਨੀ ਤੁਸੀਂ ਜਾ ਕੇ ਚੈੱਕ ਕਰਕੇ ਸਾਡੀ ਵੈਬਸਾਈਟ 'ਤੇ ਦਸਵੰਧ ਜ਼ਰੂਰ ਦਿਓ। ਵਨਸ ਅਗੇਨ ਮਨਦੀਪ ਸਿੰਘ ਸਾਡੇ ਨਾਲ ਅੱਜ ਜੁੜੇ ਸੀ ਇਸ ਪ੍ਰੋਗਰਾਮ ਦੇ ਵਿੱਚ। ਤੁਸੀਂ ਵੀ ਜੁੜੇ ਹੋ, ਅਸੀਂ ਤੁਹਾਡੇ ਵੀ ਧੰਨਵਾਦੀ ਹਾਂ। ਇਸ ਤਰ੍ਹਾਂ ਸਾਡੇ ਨਾਲ ਹਮੇਸ਼ਾ ਜੁੜੇ ਰਹੋ। ਬਟ ਅੱਜ ਸਾਨੂੰ ਹੁਣ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।